गुरु प्यारी साध संगत जी, वाहे गुरु जी का खालसा, वाहे गुरु जी की फतेह। अज असी साहिब श्री गुरु गोबिंद सिंह जी महाराज उन्हां दा पावन ग्रंथ श्री दसम ग्रंथ उहदे विच जो 24 अवतारां दी कथा लिखी है, ये गुरु साहिब जी ने ही लिखी है। उहदे विचों 11वें अवतार हन शैव अवतार, जिन्हां नूं सत्कार दे नाल शिव जी भी कहा जाता है, महादेव भी कहा जाता है, भोलेनाथ भी कहा जाता है। उन्हां दे बारे आपां अज जाणांगे। तां आओ गुरु साहिब जी शिव जी बारे की लिखदे आ, ते शिव पुराण विष्णु पुराण दे विच भी की लिखिया, सारा आपां ये समझांगे अज। तां आओ गुरु प्यारी संगत जीओ, शिव पुराण दे विच ये लिखिया भी शिव जी दे माता पिता दे संबंध में जे आपां गल करिए, इन्हां दे माता पिता कौन। शिव जी दे कोई भी माता पिता नहीं हन। शिव पुराण दे अनुसार इन्हां नूं स्वयंभू मन्निया जांदा है, जिन्हों कहिंदे आ भी अपने आप तो प्रकाश, स्वयंभू के अपने आप तो ही जन्मे हन। पंजां तत्तां तो शिव परे हन, पंजां तत्तां तो परे हन, भाव कि मौत इन्हां नूं हो नहीं सकती। विष्णु पुराण दे विच एक कहानी लिखी आ, उहदे विच इह लिखिया वी जिहड़े विष्णु भगवान जी हन उहनां दे मत्थे विचों निकलण वाला जिहड़ा तेज आ, उहदे कारण शिव जी दी उत्पत्ति होई आ। इह शिव जी भगवान जी दा प्रकाश, उत्पत्ति, जन्म कह लो उत्थों ही मन्निया जांदा वी होया सीगा। जिहड़े विष्णु भगवान जी दा इह रूप आ, उहनां दा ही अवतार आ। ये भी उहदे विच लिखिया विष्णु पुराण दे विच के जिहड़ी नाभी आ ना विष्णु भगवान जी दी, उहदे विचों जिहड़ा तेज निकलिया सीगा, उहदे नाल कमल ते विराजन वाले, कमल ते सुभायमान ब्रह्मा जी दा जन्म होया। ते दूजी तरफ आपां देखिए शिव पुराण दे विच थोड़ा होर तरह लिखिया, ते ये सारियां चीज़ां आपस विच कई चीज़ां मिलदियां नहीं, मैच नहीं हुंदियां। ते भगवान विष्णु ते ब्रह्मा दे विच मन्निया जांदा एक वारी बहस हो गई भी किहड़ा जिहड़ा अवतार आ सारिआं नालों शक्तिशाली आ, ते ओह आपस विच इदां बहसण लगे, ते इहनां दे विचकार फिर एक खंभा आ के खड़ा हो गया। एक पासे विष्णु भगवान, दूजे पासे ब्रह्मा जी आ, इहनां दे विचकार एक खंभा, बहुत सारा वड्डा खंभा आया, ते उहदे विचों आवाज़ आई भी मेरा उपरली हिस्सा लभ के दिखाओ। ब्रह्मा जी जिहड़े आ पंछी बन गए, उन्होंने पंछी बन के जाना कीता, ते उहदा उपरला हिस्सा लभ्या पर उन्हां नूं नहीं लभ्या। ये जिहड़ा जलदा होया खंभा सी, मन्निया जांदा कि ये जिहड़ा खंभा ये महादेव जी ही सन, तां उन्होंने ही आवाज़ दित्ती आ। ते ब्रह्मा जी जदों पंछी बन के इहदा सिरा लभदे आ, उन्हां नूं लभदा, ते भगवान विष्णु जी ने बिरहा दा रूप धारिया, ते उह धार के इहदा अंत लभण गए भी हिस्सा मैं लभां, सिरा लभां, खंभे का सिरा नहीं लभ्या। थक हार के ब्रह्मा जी ते विष्णु भगवान जी वापस आ जाते हैं, ते उदू बाद ये जिहड़ा जलदा होया खंभा उहदे विचों महादेव जी प्रगट होंदे। इन्हां नूं फिर बाद चों पता लगा भी यही दुनिया दे विच सब तो ज़्यादा शक्तिशाली आ, ते ये विष्णु पुराण दे विच इस तरह की कथा लिखी आ, ते माता पिता दे संबंध में लिखिया भी ये अपने आप तो ही प्रकाश आ। शिव जी जिहड़े हन अमर हन, रहिंदी दुनिया तक रहण वाले आ, मौत इन्हां नूं छू नहीं सकदी, सगों ये दूजियां नूं मौत दा संकेत दिंदे आ। इदां इदां करके विष्णु पुराण ते शिव पुराण दे विच लिखिया। गुरु गोबिंद सिंह जी महाराज ने 11वें अवतार मन्ने आ, शिव जी नूं 11वां अवतार कहा। तां उदों पहलां ये गल तां कही आ वी आपां शिव पुराण ते विष्णु पुराण दे विच जाणीए वी की लिखिया है। विष्णु पुराण दे विच भी ये एक कथा लिखी आ भी जदों धरती, पताल, आकाश, पूरा यूनीवर्स, पूरा ब्रह्मंड पानी दे विच सी, उदों केवल भगवान विष्णु ही सीगे जिहड़े पानी दे उपर ना शेष नाग दी जिहड़ी सतह हुंदी आ उहदे ते लेटे होए सी, ते उहनां दे नाभी दे तेज तों ब्रह्मा जी प्रगट होए जिहड़े कमल दे फुल ते बैठे सी। फिर दोनों ही आपस विच गल्लां करन लगे, ते जदों दोनों गल्लां करदे आ विष्णु भगवान जी ब्रह्मा जी, ते उहदे विचकार मन्निया जांदा वी शिव जी आ गए, प्रगट हो गए।
ਉਦੋਂ ਜਿਹੜਾ ਬ੍ਰਹਮਾ ਸੀ ਨਾ ਉਹਨੇ ਇਨਕਾਰ ਕਰ ਦਿੱਤਾ ਸ਼ਿਵ ਜੀ ਨੂੰ ਮੰਨਣ ਤੋਂ, ਉਹਨਾਂ ਦੇ ਅਵਤਾਰ ਹੋਣ ਤੋਂ ਇਨਕਾਰੀ ਹੋ ਗਏ। ਫਿਰ ਭਗਵਾਨ ਜੀ ਜਿਹੜੇ ਸੀਗੇ ਵਿਸ਼ਨੂੰ ਭਗਵਾਨ, ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਦਿਵ ਦ੍ਰਿਸ਼ਟੀ ਦਿੱਤੀ, ਬ੍ਰਹਮਾ ਜੀ ਨੂੰ ਚੇਤੇ ਕਰਵਾਇਆ ਵੀ ਇਹ ਸ਼ਿਵ ਨੇ, ਵੀ ਤੁਸੀਂ ਗੌਰ ਦੇ ਨਾਲ ਦੇਖੋ, ਮਨੁੱਖ ਨਹੀਂ ਹੋ ਸਕਦੇ। ਉਦੋਂ ਬਾਅਦ ਭਗਵਾਨ ਬ੍ਰਹਮਾ ਜੀ ਜਿਹੜੇ ਹਨ ਅਤੇ ਅਵਤਾਰੀ ਪੁਰਖ, ਉਹਨਾਂ ਨੇ ਮਾਫ਼ੀ ਮੰਗੀ ਸੀ ਸ਼ਿਵ ਜੀ ਤੋਂ, ਅਤੇ ਆਪਦੀ ਗਲਤੀ ਦੀ ਮਾਫ਼ੀ ਮੰਗੀ, ਸ਼ਿਵ ਜੀ ਤੋਂ ਮਾਫ਼ੀ ਮੰਗੀ। ਪੁੱਤਰ ਰੂਪ ਵਿੱਚ ਪੈਦਾ ਹੋਣ ਦਾ ਵੀ ਉਹਨਾਂ ਨੇ ਆਸ਼ੀਰਵਾਦ ਦਿੱਤਾ ਸੀ, ਅਤੇ ਇਵੇਂ ਕਿਹਾ ਵੀ ਮੈਨੂੰ ਆਸ਼ੀਰਵਾਦ ਦੇਵੋ, ਤੁਸੀਂ ਮੇਰੇ ਪੁੱਤਰ ਦੇ ਰੂਪ ਵਿੱਚ ਪੈਦਾ ਹੋਣਾ। ਅਤੇ ਬ੍ਰਹਮਾ ਜੀ ਤੋਂ ਇੱਕ ਮਾਤਰ ਇਹ ਆਸ਼ੀਰਵਾਦ ਦੇ ਕੇ, ਅਤੇ ਉਦੋਂ ਬਾਅਦ ਜਿਹੜੇ ਭਗਵਾਨ ਸ਼ਿਵ ਹਨ ਉਹਨਾਂ ਨੇ ਇੱਕ ਛੋਟੇ ਜਿਹੇ ਬਾਲਕ ਰੂਪ ਦੇ ਵਿੱਚ ਪੈਦਾ ਹੋਣਾ ਕੀਤਾ ਸੀ, ਅਤੇ ਬ੍ਰਹਮਾ ਦੀ ਗੋਦੀ ਵਿੱਚ ਜਾ ਕੇ, ਅਤੇ ਉਹ ਜਦੋਂ ਸਜੇ ਆ ਪ੍ਰਾਣਾਂ ਦੇ ਅਨੁਸਾਰ ਇਹ ਜਿਹੜੀ ਕਥਾ ਹੈ, ਅਤੇ ਉਦੋਂ ਫਿਰ ਉਹ ਕਹਿੰਦੇ ਵੀ ਤੁਸੀਂ ਰੋਂਦੇ ਕਿਉਂ, ਸ਼ਿਵ ਜੀ ਜਿਹੜੇ ਬਾਲਕ ਰੂਪ ਦੇ ਵਿੱਚ ਆ, ਬ੍ਰਹਮਾ ਜੀ ਪੁੱਛਦੇ ਆ ਵੀ ਤੁਸੀਂ ਰੋਂਦੇ ਕਿਉਂ, ਕਹਿੰਦੇ ਮੇਰਾ ਕੋਈ ਨਾਮ ਨਹੀਂ ਹੈਗਾ। ਅਤੇ ਉਦੋਂ ਫਿਰ ਬ੍ਰਹਮਾ ਜੀ ਨੇ ਇਹਨਾਂ ਦਾ ਨਾਮ ਰੁਦਰ ਰੱਖਿਆ, ਸ਼ਿਵ ਜੀ ਭਗਵਾਨ ਜੀ ਦਾ ਜਿਹੜਾ ਨਾਮ ਹੈ ਉਹ ਰੁਦਰ ਆ। ਅਤੇ ਉਦੋਂ ਬਾਅਦ ਉਹ ਫਿਰ ਰੋਣ ਲੱਗੇ, ਉਹਨਾਂ ਨੂੰ ਇਹ ਨਾਮ ਨਹੀਂ ਪਸੰਦ ਆਇਆ, ਦੂਜਾ ਨਾਮ ਰੱਖਿਆ, ਤੀਜਾ, ਇਵੇਂ ਕਰਕੇ 108 ਨਾਮ ਰੱਖੇ, ਰੁਦਰ, ਭੀਮ, ਪਸ਼ੂਪਤੀ, ਹੋਰ ਵੀ ਬੜੇ ਨਾਮ ਰੱਖੇ ਸੀਗੇ ਬ੍ਰਹਮਾ ਜੀ ਨੇ, ਜਿਹੜੇ ਵਾਰੀ ਵਾਰੀ ਕਰਕੇ ਇਹਨਾਂ ਦੀ ਗਿਣਤੀ 108 ਮੰਨੀ ਜਾਂਦੀ ਆ। ਇਹ ਵੀ ਕਿਹਾ ਜਾਂਦਾ ਵੀ ਇਹ ਸਾਰੀ ਧਰਤੀ ਦੇ ਉੱਪਰ ਲਿਖੇ ਗਏ। ਇਵੇਂ ਹਿੰਦੂ ਵੀਰਾਂ ਦੇ ਬੜੇ ਗ੍ਰੰਥ ਆ, ਉਹਦੇ ਵਿੱਚੋਂ ਸ਼੍ਰੀਮਤ ਦੇਵੀ ਮਹਾਪੁਰਾਣ ਗ੍ਰੰਥ ਵੀ ਹੈ, ਉਹਦੇ ਵਿੱਚ ਇੱਕ ਕਥਾ ਲਿਖੀ ਆ ਕਿ ਭਗਵਾਨ ਨਾਰਦ ਜੀ ਨੇ ਆਪਣੇ ਪਿਤਾ ਬ੍ਰਹਮਾ ਜੀ ਤੋਂ ਪੁੱਛਿਆ ਸੀ ਵੀ ਇਹ ਧਰਤੀ ਦਾ ਕਰਤਾ ਧਰਤਾ ਕੌਣ ਆ। ਉਹਨਾਂ ਨੇ ਕਿਹਾ ਸੀਗਾ ਵੀ ਉਹ ਸ਼ਿਵ ਜੀ ਹੀ ਹਨ, ਅਤੇ ਉਦੋਂ ਬਾਅਦ ਉਹਨਾਂ ਨੇ ਦੱਸਿਆ ਸੀ ਮਾਤਾ ਜੀ ਕੌਣ ਆ, ਅਤੇ ਉਹ ਕਹਿੰਦੇ ਮਾਤਾ ਦੁਰਗਾ ਜੀ ਮਾਤਾ ਵਾ, ਸ਼ਿਵ ਜੀ ਇਸ ਧਰਤੀ ਦੇ ਪਿਤਾ ਜੀ ਹਨ। ਤਾਂ ਉਹਨਾਂ ਨੇ ਇਸ ਤਰ੍ਹਾਂ ਦੀ ਗਾਥਾ ਕਹਿ ਦਿੱਤੀ ਸੀ। ਅਤੇ ਹੋਰ ਵੀ ਇਹਦੇ ਵਿੱਚ ਲਿਖਿਆ ਵੀ ਬ੍ਰਹਮਾ ਵਿਸ਼ਨੂੰ ਜੀ ਇੱਕ ਵਾਰ ਆਪਸ ਵਿੱਚ ਝਗੜੇ, ਉਹਨਾਂ ਦੇ ਵਿੱਚ ਇੱਕ ਤਕਰਾਰ ਪੈਦਾ ਹੋ ਗਈ, ਅਤੇ ਵੀ ਧਰਤੀ ਦਾ ਕਰਤਾ ਕੌਣ ਆ। ਬ੍ਰਹਮਾ ਕਹਿਣ ਲੱਗਾ ਮੈਂ ਕਰਤਾ ਹਾਂ ਧਰਤੀ ਦਾ, ਵਿਸ਼ਨੂੰ ਕਹਿਣ ਲੱਗੇ ਵੀ ਭਗਵਾਨ ਜੀ ਮੈਂ ਹਾਂ, ਕਿਉਂਕਿ ਤੂੰ ਤਾਂ ਮੇਰੀ ਹੀ ਨਾਭੀ ਦੇ ਜਿਹੜਾ ਕਮਲ ਦੀ ਫੁੱਲ ਆ, ਅਤੇ ਉਹਦੇ ਵਿੱਚੋਂ ਤੁਸੀਂ ਪ੍ਰਾਪਤ ਹੋਏ ਹੋ। ਅਤੇ ਉਹ ਫਿਰ ਕਹਿਣ ਲੱਗੇ ਵੀ ਮੈਂ ਤੇਰੇ ਤੋਂ ਉੱਪਰ ਹਾਂ, ਇੰਨੇ ਨੂੰ ਕੀ ਹੋ ਜਾਂਦਾ, ਅਤੇ ਉਹਦੇ ਵਿੱਚ ਫਿਰ ਸ਼ਿਵ ਭਗਵਾਨ ਜੀ ਪ੍ਰਗਟ ਹੁੰਦੇ ਆ, ਜਿਨ੍ਹਾਂ ਦੇ ਪੰਜ ਮੁੱਖ ਸੀਗੇ। ਅਤੇ ਉਹ ਕਿਹਾ ਜਾਂਦਾ ਵੀ ਆਕਾਰ ਪਹਿਲਾ ਮੁੱਖ ਆ, ਦੂਜਾ ਸੀ ਓਕਾਰ, ਤੀਜਾ ਸੀ ਮਕਾਰ, ਚੌਥਾ ਸੀ ਬਿੰਦੂ, ਪੰਜਵਾਂ ਸੀ ਨਾਦ। ਇਹਨਾਂ ਸਾਰਿਆਂ ਨੂੰ ਮਿਲ ਕੇ ਓਮ ਸ਼ਬਦ ਬਣਦਾ। ਉਹ ਸ਼ਿਵ ਭਗਵਾਨ ਦਾ ਜਿਹੜਾ ਇਸ ਤਰ੍ਹਾਂ ਦਾ ਰੂਪ ਸੀ, ਜਦੋਂ ਪ੍ਰਗਟ ਹੋ ਗਿਆ, ਬ੍ਰਹਮਾ ਵਿਸ਼ਨੂੰ ਜੀ ਜਿਹੜੇ ਆਪਸ ਵਿੱਚ ਬਹਿਸ ਰਹੇ ਸੀ ਵੀ ਧਰਤੀ ਕਿਹਨੇ ਸਾਜੀ ਆ, ਅਤੇ ਉਹਨਾਂ ਨੇ ਕਿਹਾ ਵੀ ਦੇਖੋ ਮੈਂ ਤੁਹਾਡੀ ਡਿਊਟੀ ਲਾਈ ਆ, ਬ੍ਰਹਮਾ ਜੀ ਤੁਹਾਡੀ ਡਿਊਟੀ ਹੋਰ ਤਰੀਕੇ ਨਾਲ, ਵਿਸ਼ਨੂੰ ਜੀ ਤੁਹਾਡੀ ਡਿਊਟੀ ਤਾਂ ਇਹ ਧਰਤੀ ਨੂੰ ਪਾਲਣ ਦੇ ਵਿੱਚ ਲਗਾ ਦਿੱਤੀ ਆ, ਪਰ ਅਸਲੀ ਕਰਤਾ ਤਾਂ ਮੈਂ ਹੀ ਹਾਂ। ਉਦੋਂ ਉਹਨਾਂ ਨੇ ਫਿਰ ਉਹਨਾਂ ਨੂੰ ਮੱਥਾ ਟੇਕਿਆ। ਤਾਂ ਓਮ ਜਿਹੜਾ ਹੈ ਹਿੰਦੂ ਵੀਰਾਂ ਦਾ ਜਿਹੜਾ ਮੂਲ ਮੰਤਰ, ਜਿਵੇਂ ਆਪਣਾ ਵਾਹਿਗੁਰੂ ਗੁਰ ਮੰਤਰ ਹੈ ਜਪ ਹੋਮੈ ਕੋਈ, ਇਵੇਂ ਜਿਹੜੇ ਹਿੰਦੂ ਵੀਰ ਹਨ ਉਹ ਓਮ ਨੂੰ ਆਪਣਾ ਮੰਤਰ ਮੰਨਦੇ ਆ। ਇਹ ਆਕਾਰ, ਓਕਾਰ, ਮਕਾਰ, ਬਿੰਦੂ, ਨਾਦ ਇਹਨੂੰ ਮਿਲਾ ਕੇ ਮਿਸ਼ਰਣ ਹੋ ਕੇ ਅੱਗੇ ਬਣਦਾ ਹੈ। ਤਾਂ ਇਹ ਵੀ ਕਿਹਾ ਜਾਂਦਾ ਕਿ ਸ਼ਿਵ ਜੀ ਭਗਵਾਨ ਜੀ ਨੇ ਜਿਹੜੀ ਸਿੱਖਿਆ ਵਾ, ਅਤੇ ਉਹ ਕਿੱਥੋਂ ਲਈ ਜੇ ਸੋਚਿਆ ਜਾਵੇ ਵੀ ਉਹ ਤਾਂ ਆਪਣੇ ਗੁਰੂ ਆਪ ਹੀ ਸੀਗੇ, ਅਤੇ ਉਹਨਾਂ ਨੇ ਅੱਗੇ ਸਿੱਖਿਆ ਦਿੱਤੀ ਆ ਸੱਤ ਰਿਸ਼ੀਆਂ ਨੂੰ, ਉਹਨਾਂ ਨੂੰ ਸਾਤ ਰਿਸ਼ੀ ਹਿੰਦੀ ਦੇ ਵਿੱਚ ਕਿਹਾ ਜਾਂਦਾ। ਤਾਂ ਸ਼ਿਵ ਜੀ ਭਗਵਾਨ ਨੇ ਇਸ ਤਰ੍ਹਾਂ ਭਾਵ ਕਿ ਆਪਣੇ ਸਰੀਰ ਦੇ ਉੱਪਰ ਜੋ ਭਸਮ ਮਲ ਕੇ, ਇਹਨਾਂ ਦਾ ਜਿਹੜਾ ਤਿੰਨ ਨੰਬਰ ਆ ਉਹ ਲੱਕੀ ਮੰਨਦੇ ਆ, ਜਿਹੜੇ ਭਗਵਾਨ ਜੀ ਨੂੰ ਮੰਨਦੇ ਇਹਨਾਂ ਨੂੰ ਸ਼ਿਵ ਜੀ ਨੂੰ ਮੰਨਦੇ ਆ, ਕਿਉਂਕਿ ਤ੍ਰਿਸ਼ੂਲ ਦੇ ਵੀ ਤਿੰਨ ਡੰਡੀਆਂ ਹੁੰਦੀਆਂ, ਮੱਥੇ ਦੇ ਉੱਪਰ ਵੀ ਤਿੰਨ ਰੇਖਾਵਾਂ ਹੁੰਦੀਆਂ, ਇਵੇਂ ਕਰਕੇ ਬਹੁਤ ਚੀਜ਼ਾਂ ਜਿਹੜੀਆਂ ਜੁੜੀਆਂ ਹੋਈਆਂ ਨੇ, ਜਿਹਦੇ ਕਰਕੇ ਤਿੰਨ ਨੰਬਰ ਜਿਹੜਾ, ਅਤੇ ਭੋਲੇਨਾਥ ਜੀ ਨੂੰ ਕਹਿ ਲਓ ਮੰਨਣ ਵਾਲੇ, ਇਹਨਾਂ ਦੇ ਕਈ ਨਾਮ ਸੀ, ਰੁਦਰ ਸੀ, ਸ਼ਰਭ ਸੀ, ਉਗਰ ਸੀ, ਅਤੇ ਇਵੇਂ ਮਹਾਦੇਵ ਜੀ ਵੀ ਇਹਨਾਂ ਦਾ ਨਾਮ ਆ। 108 ਨਾਮ ਆ ਸ਼ਿਵ ਜੀ ਭਗਵਾਨ ਜੀ ਦੇ, ਬੜੇ ਨਾਮ, ਜਿਵੇਂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆ ਵੀ ਅਕਾਲ ਪੁਰਖ ਦੇ ਬਹੁਤ ਨਾਮ, ਭਾਵੇਂ ਤੇਰਾ ਕੋਈ ਨਾਮ ਨਹੀਂ ਵਾਹਿਗੁਰੂ ਅਨਾਮ ਹੈ, ਪਰ ਫਿਰ ਵੀ ਤੇਰੇ ਬਹੁਤ ਨਾਮ। ਭਗਤਾਂ ਨੇ ਪ੍ਰੇਮ ਵਿੱਚ ਆ ਕੇ ਜਿਹੜੇ ਜਿਹੜੇ ਨਾਮ ਲਏ ਆ,
ਰੱਬ ਨੇ ਉਹੀ ਨਾਮ ਆਪਣੇ ਆਪਣੇ ਰੱਖ ਲਏ, ਬਲਿਹਾਰੀ ਜਾਉਂ ਜੇਤੇ ਤੇਰੇ ਨਾਮ ਹੈ। ਇਹ ਵਾਹਿਗੁਰੂ ਅਸੀਂ ਸਦਕੇ ਜਾਂਦੇ ਹਾਂ ਜਿੰਨੇ ਤੇਰੇ ਨਾਮ। ਇਵੇਂ ਸ਼ਿਵਜੀ ਭਗਵਾਨ ਜੀ ਦੇ 108 ਨਾਮ ਬ੍ਰਹਮਾ ਜੀ ਨੇ ਰੱਖੇ ਸੀ। ਇਸ ਤਰ੍ਹਾਂ ਸ਼ਿਵਜੀ ਭਗਵਾਨ ਦਾ ਜਿਹੜਾ ਫੇਵਰੇਟ ਨੰਬਰ ਆ, ਮਨਪਸੰਦ ਨੰਬਰ ਆ, ਜਿਹੜੇ ਉਹਨਾਂ ਨੂੰ ਮੰਨਣ ਵਾਲੇ ਆ, ਕਹਿੰਦੇ ਨੇ 3 ਆ, ਜਿਹਨੂੰ 3 ਵੀ ਕਹਿੰਦੇ ਆਪਾਂ ਅੰਗਰੇਜ਼ੀ ਦੇ ਵਿੱਚ, ਕਿਉਂਕਿ ਤਰਸ਼ੂਲ ਵੀ 3 ਹੁੰਦੇ ਆ ਅਤੇ ਜਿਹੜਾ ਇਹਨਾਂ ਨੂੰ ਬੇਲ ਪੱਤਰ ਚੜ੍ਹਾਇਆ ਜਾਂਦਾ ਉਹਦੇ ਪੱਤੇ ਵੀ 3 ਹੁੰਦੇ ਆ। ਓਮ ਨੂੰ ਜਦੋਂ ਤੁਸੀਂ ਦੇਖੋਗੇ ਤਾਂ ਉਹ ਵੀ 3 ਅੱਖਰ ਵਰਗਾ ਹੀ ਲੱਗਦਾ। ਇਹਨਾਂ ਦੇ ਮੱਥੇ ਉੱਪਰ ਜਿਹੜਾ ਤਿਲਕ ਲੱਗਿਆ ਹੁੰਦਾ ਉਹ ਵੀ 3 ਲੈਣਾ ਹੀ ਹੁੰਦੀਆਂ ਇੱਦਾਂ। ਤਾਂ ਇਸ ਕਰਕੇ ਇੱਥੋਂ ਤੱਕ ਕਈ ਲੋਕ ਇਹ ਵੀ ਮੰਨਦੇ ਆ ਕਿ ਹਿੰਦੂ ਵੀਰ ਜਿਹੜੇ ਆ ਉਹ ਸ਼ਿਵਜੀ ਮੰਦਰ ਵਿੱਚ 3 ਵਾਰ ਪਰਿਕਰਮਾ ਕਰਦੇ ਆ, ਤਾਂ ਇਸ ਕਰਕੇ ਇਹ 3 ਨੰਬਰ ਇਹਨਾਂ ਦੇ ਨਾਲ ਜੋੜ ਦਿੱਤਾ ਗਿਆ। ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਵੇਂ ਜਿਵੇਂ ਸ਼ਿਵਜੀ ਭਗਵਾਨ ਜੀ ਦੇ ਬਾਰੇ ਲਿਖਿਆ, ਆਓ ਆਪਾਂ ਉਹਦੇ ਬਾਰੇ ਜਾਣੀਏ। ਗੁਰੂ ਸਾਹਿਬ ਜੀ ਫਰਮਾਉਂਦੇ ਆ, ਇੱਕ ਓਅੰਕਾਰ ਸਤਿਗੁਰ ਪ੍ਰਸਾਦ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗੌਤੀ ਜੀ ਸਹਾਏ ਤੋਟਕ ਛੰਦ, ਸਭ ਹੀ ਜਨ ਧਰਮ ਕੇ ਕਰਮ ਲੱਗੇ, ਤਜ ਯੋਗ ਕੀ ਰੀਤ ਪ੍ਰੀਤ ਭਗੇ। ਜਦੋਂ ਸਾਰੇ ਪੁਰਖ ਧਰਮ ਦੇ ਕੰਮਾਂ ਵਿੱਚ ਲੱਗ ਗਏ, ਯੋਗ ਦੀ ਰੀਤੀ ਛੱਡ ਕੇ ਪ੍ਰੀਤੀ ਵਿੱਚ ਭੱਜ ਗਏ ਨੇ, ਅਤੇ ਜਦੋਂ ਧਰਮ ਚੱਲ ਪਿਆ, ਜੀਵ ਵੱਧ ਗਏ, ਉਹਨਾਂ ਪੁਰਸ਼ਾਂ ਨੇ ਕਰੋੜਾਂ ਸ਼ਕਲਾਂ ਦੇ ਰੱਬ ਬਣਾ ਲਏ। ਕਿਉਂਕਿ ਜਿਹੜਾ ਜਿਹਨੂੰ ਮੰਨਣ ਲੱਗ ਗਿਆ ਉਹਦੇ ਲਈ ਉਹੀ ਪਰਮਾਤਮਾ ਹੋ ਗਿਆ। ਪਰ ਜਗਤ ਦੇ ਜੀਵਾਂ ਨੇ ਹੌਲੀ ਹੌਲੀ ਪਾਪ ਕਮਾਏ, ਉਹਨਾਂ ਦੇ ਭਾਰ ਨਾਲ ਫਿਰ ਧਰਤੀ ਆ ਨਾ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਭਰ ਗਈ, ਦੁੱਖਾਂ ਦੇ ਨਾਲ ਬੜੀ ਦੁਖੀ ਹੋ ਗਈ, ਵਿਆਕਲ ਹੋ ਗਈ। ਜੋ ਕਥਨ ਨਹੀਂ ਕੀਤੀ ਜਾ ਸਕਦੀ ਵੀ ਜਦੋਂ ਕਿਸੇ ਨੂੰ ਇੰਨਾ ਦੁੱਖ ਹੋਵੇ, ਆਪਾਂ ਕਹਿੰਦੇ ਵੀ ਉਹਨੂੰ ਸ਼ਬਦਾਂ 'ਚ ਨਹੀਂ ਕਿਹਾ ਜਾ ਸਕਦਾ। ਫਿਰ ਧਰਤੀ ਗਊ ਦਾ ਰੂਪ ਧਾਰ ਕੇ ਖੀਰ ਸਮੁੰਦਰ ਦੇ ਵਿੱਚ ਗਈ ਅਤੇ ਜਗਤ ਦੇ ਸਵਾਮੀ ਜੀ ਨੂੰ ਸਾਰੇ ਦੁੱਖ ਉਹਨੇ ਰੋ ਰੋ ਕੇ ਸੁਣਾਏ ਆ। ਕਾਲ ਜੀ ਨੇ ਜਦੋਂ ਧਰਤੀ ਦੇ ਦੁੱਖ ਕੰਨੀ ਸੁਣੇ ਨਾ, ਅਤੇ ਉਹ ਤਾਂ ਫਿਰ ਇੱਕ ਆਪਣੀ ਮੌਜ ਦੇ ਵਿੱਚ, ਕਿਉਂਕਿ ਪ੍ਰਸੰਨ ਹੋ ਕੇ ਹੱਸਣਾ ਕੀਤਾ, ਆਪਣੇ ਕੋਲ ਉਹਨਾਂ ਨੇ ਵਿਸ਼ਨੂੰ ਭਗਵਾਨ ਜੀ ਨੂੰ ਬੁਲਾ ਲਿਆ। ਗੁਰੂ ਗੋਬਿੰਦ ਸਿੰਘ ਜੀ ਫਰਮਾਉਂਦੇ ਆ, ਟਿਗ ਵਿਸ਼ਨ ਬੁਲਾਏ ਲਇਓ ਆਪਣੇ, ਇਹ ਭਾਤ ਕਹਿਓ ਅਤੇ ਹਿੱਕੋ ਸੋਪਨੇ। ਉਹਨਾਂ ਨੇ ਇਸ ਤਰ੍ਹਾਂ ਆਖਣਾ ਕੀਤਾ, ਹੇ ਵਿਸ਼ਨੂੰ ਜੀ, ਅਤੇ ਹੁਣ ਤੁਹਾਨੂੰ ਸ਼ਿਵ ਜੀ ਦਾ ਸਰੂਪ ਧਾਰਨ ਕਰਨਾ ਪਵੇਗਾ ਅਤੇ ਜੀਵਾਂ ਦਾ ਜਗਤ ਵਿੱਚ ਜਾ ਕੇ ਨਾਸ ਕਰੋ। ਅਤੇ ਉਦੋਂ ਹੀ ਉਹਨਾਂ ਨੇ ਫਿਰ ਰੁਦਰ ਭਾਵ ਸ਼ਿਵ ਦਾ ਜਿਹੜਾ ਰੂਪ ਧਾਰਨ ਕਰ ਲਿਆ, ਜੋ ਆਪ ਜੀ ਨੂੰ ਪਹਿਲਾਂ ਦੱਸਿਆ ਵੀ ਬ੍ਰਹਮਾ ਜੀ ਨੇ ਵੀ ਰੁਦਰ ਨਾਮ ਵੀ ਦਿੱਤਾ ਸੀਗਾ ਸ਼ਿਵ ਜੀ ਭਗਵਾਨ ਨੂੰ। ਅਤੇ ਇਸ ਤਰ੍ਹਾਂ ਕਰਕੇ ਜੀ ਜਗਤ ਦੇ ਜੀਵਾਂ ਨੂੰ ਨਾਸ ਕਰਕੇ ਸਾਰਾ ਕੁਝ ਠੀਕ ਕਰ ਦਿੱਤਾ। ਕਹੇ ਹੋ ਸ਼ਿਵ ਜੈਸਕ ਜੁੱਧ ਕੀਏ, ਸੁਖ ਸੰਤਨ ਕੋ ਜੇ ਭਾਂਤ ਦੀਏ। ਗੁਰੂ ਸਾਹਿਬ ਜੀ ਕਹਿੰਦੇ ਹੁਣ ਮੈਂ ਉਹ ਕਥਾ ਕਹਿੰਦਾ ਕਿ ਸ਼ਿਵ ਜੀ ਭਗਵਾਨ ਜੀ ਨੇ ਜਿਵੇਂ ਜਿਵੇਂ ਜੰਗ ਕੀਤੇ ਆ, ਜਿਸ ਤਰ੍ਹਾਂ ਸੰਤਾਂ ਨੂੰ ਸੁੱਖ ਦਿੱਤੇ ਆ, ਦੁਸ਼ਟਾਂ ਨੂੰ ਦਲਿਆ ਹੈ, ਫਿਰ ਦੱਸਾਂਗੇ ਜਿਸ ਤਰ੍ਹਾਂ ਗਿਰਜਾ ਭਾਵ ਪਾਰਵਤੀ ਨੂੰ ਵਿਆਹਿਆ ਸੀ, ਪਾਰਵਤੀ ਮਾਤਾ ਜੀ ਦੇ ਨਾਲ ਉਹਨਾਂ ਦਾ ਜੋ ਵੀ ਵਿਆਹ ਹੋਇਆ ਸੀ, ਅਤੇ ਉਹਨਾਂ ਨੇ ਪ੍ਰਭਾ ਭਾਵ ਸੁੰਦਰਤਾ ਦੇ ਨਾਲ ਸਵੰਬਰ ਵਿੱਚ ਜਗਤ ਨੂੰ ਜਿੱਤਿਆ ਸੀ, ਜਿਵੇਂ ਅੰਧਕ ਦੈਂਤ ਨਾਲ ਸ਼ਿਵ ਜੀ ਨੇ ਯੁੱਧ ਕੀਤਾ ਸੀ, ਜਿਸ ਤਰ੍ਹਾਂ ਨਾਲ ਮਨੋਜ ਭਾਵ ਕਾਮਦੇਵ ਦਾ ਮਾਣ ਦੂਰ ਕੀਤਾ ਸੀ, ਕ੍ਰੋਧ ਦੇ ਨਾਲ ਦੈਂਤਾਂ ਦੇ ਦਲਾਂ ਨੂੰ ਦਲ ਦਿੱਤਾ ਸੀ। ਇਹ ਸਾਰਾ ਪ੍ਰਸੰਗ ਕਲਗੀਧਰ ਮਹਾਰਾਜ ਜੀ ਕਹਿੰਦੇ ਮੈਂ ਸ਼ੁਰੂ ਤੋਂ ਉਸੇ ਤਰ੍ਹਾਂ ਹੀ ਕਹਿੰਦਾ ਹਾਂ। ਜਦੋਂ ਭਾਰ ਨਾਲ ਧਰਤੀ ਦੁਖੀ ਹੋ ਗਈ, ਉਹਦੇ ਹਿਰਦੇ ਵਿੱਚ ਸ਼ਾਂਤੀ ਨਹੀਂ ਸੀ, ਉਹ ਆਉਂਦੀ ਆ ਧਰਤੀ ਖੀਰ ਸਮੁੰਦਰ ਵਿੱਚ ਜਾ ਕੇ ਪੁਕਾਰ ਕਰਦੀ ਆ, ਅਤੇ ਵਿਸ਼ਨੂੰ ਜੀ ਰੁਦਰ ਅਵਤਾਰ ਸ਼ਿਵ ਜੀ ਦਾ ਅਵਤਾਰ ਧਾਰਦੇ ਆ, ਅਤੇ ਉਹ ਰੁਦਰ ਜਿਹੜਾ ਸਾਰੇ ਦਾਨਵਾਂ ਦਾ ਸੰਘਾਰ ਕਰਦਾ ਹੈ, ਦੈਂਤਾਂ ਦੇ ਪੁੱਤਰ ਦੀ ਪਰਲੋ ਕਰਕੇ ਸੰਤਾਂ ਦਾ ਬਚਾਓ ਕਰਦਾ ਹੈ। ਸ਼ਿਵ ਜੀ ਭਗਵਾਨ ਨੇ ਸਾਧੂ ਸੰਤਾਂ ਨੂੰ ਸੁੱਖ ਦਿੱਤਾ, ਵੈਰੀਆਂ ਨੂੰ ਦਲਿਆ ਹੈ। ਜਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਕਿ ਅਸੀਂ ਵੀ ਸ਼ਾਸਤਰ ਜਿਹੜੇ ਫੜੇ ਆ ਉਹ ਬੰਦਿਆਂ ਲਈ ਜਿਹੜੇ ਕੌਮ ਦੇ ਉੱਪਰ ਫੋੜੇ ਬਣ ਗਏ ਸੀ, ਜਿਵੇਂ ਸਰੀਰ ਦੇ ਉੱਪਰ ਮੰਨ ਲਓ ਕੋਈ ਸਾਡੇ ਫੋੜਾ ਹੋ ਜੇ, ਪਾਕ ਦੇ ਨਾਲ ਭਰ ਜੇ, ਉਹਨੂੰ ਕੱਟਣਾ ਪਊਗਾ ਨਾ, ਡਾਕਟਰ ਕੱਟਦੇ ਆ, ਇਲਾਜ ਕਰਦੇ ਆ। ਜਿਹੜੇ ਧਰਤੀ ਦੇ ਉੱਪਰ ਭਾਰ ਬਣ ਗਏ ਉਹਨਾਂ ਨੂੰ ਕੱਟਣਾ ਬਹੁਤ ਜ਼ਰੂਰੀ ਹੈ। ਜਿੰਨੇ ਅਵਤਾਰੀ ਪੁਰਖ ਹੋਏ ਸਾਰਿਆਂ ਨੇ ਹੀ ਅਸਲੀ ਜਿਹੜੀ ਦਸਮ ਗ੍ਰੰਥ ਦੀ ਕਥਾ ਦਾ ਤੱਤ ਸਾਰ ਆ ਉਹ ਇਹੀ ਆ ਵੀ ਜਿੰਨੇ ਅਵਤਾਰ ਹੋਏ
ਉਹਨਾਂ ਨੂੰ ਵੀ ਸ਼ਸਤਰ ਚੁੱਕਣੇ ਪਏ ਆ। ਤਾਂ ਟੋਟਕ ਤ੍ਰਿਪੁਰੈ ਏਕ ਦੈਤ ਬੜਿਓ ਤ੍ਰਿਮਪੁਰੰਗ ਜੇ ਤੇਜ ਤਪੈ ਰਵ ਜੋ ਤ੍ਰਿਪੁਰੰਗ। ਤਾਂ ਇਵੇਂ ਫਿਰ ਮਹਾਰਾਜ ਜੀ ਕਹਿੰਦੇ ਇੱਕ ਦੈਂਤ ਸੀ ਤ੍ਰਿਪੁਰ ਨਾਮ ਦਾ, ਤਿੰਨਾਂ ਪੁਰਾਂ ਵਿੱਚ ਉਹਦਾ ਜ਼ੋਰ ਫੈਲਿਆ ਹੋਇਆ ਸੀ, ਜਿਹਦਾ ਤੇਜ ਇੰਨਾ ਸੀ ਸੂਰਜ ਵਾਂਗ, ਉਹਨੂੰ ਸਮਝ ਲਓ ਜਿਵੇਂ ਸੂਰਜ ਹੁੰਦਾ, ਆਪਾਂ ਸੂਰਜ ਵੱਲ ਸਿੱਧਾ ਨਹੀਂ ਝਾਕ ਸਕਦੇ, ਇੰਨਾ ਉਹ ਤ੍ਰਿਪੁਰ ਨਾਮ ਦਾ ਜਿਹੜਾ ਦੈਂਤ ਸੀਗਾ ਉਹਦਾ ਜ਼ੋਰ ਚੜ੍ਹ ਗਿਆ, ਇੰਨਾ ਬਲਵਾਨ ਹੋ ਗਿਆ, ਉਹਨੇ 14 ਲੋਕਾਂ ਨੂੰ ਜਿੱਤ ਲਿਆ ਇੱਕ ਤੀਰ ਨਾਲ, ਜਿਹੜਾ ਉਹਨਾਂ ਦੈਂਤਾਂ ਦੀਆਂ 3 ਪੁਰੀਆਂ ਨੂੰ ਨਸ਼ਟ ਕਰਦਾ ਹੈ, ਉਹੀ ਉਹਨਾਂ ਭਿਆਨਕ ਦੈਂਤਾਂ ਦਾ ਨਾਸ ਕਰ ਸਕੂਗਾ। ਅਜਿਹਾ ਕੌਣ ਪ੍ਰਗਟ ਹੋਇਆ? ਅਤੇ ਕਵੀ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਹੜੇ ਹਨ ਭਾਵ ਕੀ, ਅਤੇ ਉਹ ਇਹਦਾ ਵਰਣਨ ਕਰਦੇ ਆ, ਜਿਹਨੇ ਇੱਕੋ ਤੀਰ ਨਾਲ ਸੋਨੇ ਚਾਂਦੀ ਲੋਹੇ ਦੀਆਂ 3 ਪੁਰੀਆਂ ਤੋੜ ਦਿੱਤੀਆਂ ਸੀ। ਜਦੋਂ ਕੋਈ ਵੀ ਜਿਹੜੇ ਅਵਤਾਰੀ ਪੁਰਖ ਹੁੰਦੇ ਆ ਉਹ ਕਿਸੇ ਸਾਧੂ ਸੰਤਾਂ ਨੂੰ ਦੇਖ ਕੇ ਉਹਨਾਂ ਦਾ ਦੁੱਖ, ਉਹ ਖੁਦ ਵੀ ਉਦਾਸ ਹੋ ਜਾਂਦੇ ਹੁੰਦੇ ਆ, ਉਹ ਨਹੀਂ ਦੇਖ ਸਕਦੇ ਕਿਸੇ ਦਾ ਦੁੱਖ। ਤਾਂ ਸ਼ਿਵਜੀ ਭਗਵਾਨ ਜੀ ਨੇ ਕੀ ਕੀਤਾ, ਹਮਲਾ ਕਰਨ ਲਈ ਉਹ ਜਿਹੜਾ ਸੀਗਾ ਤ੍ਰਿਪੁਰ ਨਾਮ ਦਾ ਜਿਹੜਾ ਦੈਂਤ ਆ ਉਹਨੂੰ ਮਾਰਨ ਲਈ, ਸਾਧੂ ਸੰਤਾਂ ਨੂੰ ਸੁੱਖ ਦੇਣ ਲਈ ਜਾਣਾ ਕੀਤਾ, ਬਹੁਤ ਕ੍ਰੋਧ ਕਰਕੇ ਚਮਕ ਵਾਲਾ ਤੀਰ ਛੱਡਿਆ ਸੀਗਾ ਅਤੇ ਇੱਕੇ ਵਾਰੀ 'ਚ ਹੀ 3 ਪੁਰੀਆਂ ਦਾ ਨਾਸ ਕਰ ਦਿੱਤਾ। ਸਾਰੇ ਸਾਧੂ ਸੰਤ ਦੇਵਤੇ ਇਹ ਸਾਰਾ ਕੌਤਕ ਦੇਖ ਕੇ ਖੁਸ਼ ਹੋ ਗਏ ਕਿ ਸਾਡੀ ਜਿਹੜੀ ਰੱਖਿਆ ਕੀਤੀ ਸ਼ਿਵ ਭਗਵਾਨ ਜੀ ਨੇ, ਉਹਨਾਂ ਨੇ ਆਕਾਸ਼ ਦੇ ਵਿੱਚੋਂ ਫੁੱਲਾਂ ਦੀ ਵਰਖਾ ਕੀਤੀ ਆ। ਜੈ ਜੈਕਾਰ ਮਹਾਂਦੇਵ ਜੀ ਕੀ ਹੋਵੇ, ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਉਹਨਾਂ ਨੇ ਇਸ ਤਰ੍ਹਾਂ ਆਖਿਆ ਵੀ ਸਾਡੀ ਇਹਨਾਂ ਨੇ ਰੱਖਿਆ ਕੀਤੀ ਆ। ਸਾਰੀ ਪ੍ਰਿਥਵੀ ਮੰਡਲ ਵਿੱਚ ਗੂੰਜ ਉੱਠੀ ਆ, ਜਿਹਦੇ ਨਾਲ ਹੇਮ ਪਰਬਤ ਹਿਮਾਲਾ ਪਰਬਤ ਵੀ ਹਿੱਲ ਗਿਆ ਅਤੇ ਧਰਤੀ ਸਾਰੀ ਕੰਬ ਗਈ ਆ। ਜਦੋਂ ਕਈ ਦਿਨ ਬੀਤ ਗਏ ਉਦੋਂ ਅੰਧਕ ਨਾਮ ਦਾ ਦੈਂਤ ਦੂਜਾ ਯੋਧਾ ਹੋਇਆ, ਪਹਿਲਾਂ ਤ੍ਰਿਪੁਰ ਹੋਇਆ ਦੂਜਾ ਅੰਧਕ ਹੋਇਆ, ਜਾਂ ਉਹਨੂੰ ਅਧੰਗ ਵੀ ਕਹਿੰਦੇ ਆ, ਅਧੰਗ ਨਾਮ ਦਾ ਦੈਂਤ ਹੋਇਆ। ਅਤੇ ਉਦੋਂ ਸ਼ਿਵਜੀ ਭਗਵਾਨ ਜੀ ਨੰਦੀ ਨਾਮ ਦੇ ਬੈਲ 'ਤੇ ਸਵਾਰ ਹੋ ਕੇ ਤ੍ਰਿਸ਼ੂਲ ਹੱਥ ਵਿੱਚ ਫੜ ਕੇ, ਅਤੇ ਬੜਾ ਹੀ ਉਹਨਾਂ ਨੇ ਆਪਣਾ ਵਿਰਾਟ ਰੂਪ ਦਿਖਾਇਆ, ਦੇਵਤੇ ਸਾਰੇ ਜਿਹੜੇ ਸੀ ਸ਼ਿਵਜੀ ਭਗਵਾਨ ਜੀ ਦਾ ਕ੍ਰੋਧ ਵੇਖ ਕੇ ਡਰ ਗਏ, ਧਰਵਕ ਗਏ। ਸਾਰੇ ਗਣਾਂ ਗੰਧਰਵਾਂ ਜੱਛਾਂ ਸੱਪਾਂ ਅਤੇ ਦੁਰਗਾ ਨੇ ਸ਼ਿਵ ਭਗਵਾਨ ਜੀ ਨੂੰ ਵਰਦਾਨ ਦਿੱਤਾ ਸੀ ਕਿ ਸਭ ਦੇ ਵੇਖਦਿਆਂ ਤੁਸੀਂ ਅੰਧਕ ਦੈਂਤ ਨੂੰ ਇੱਦਾਂ ਮਾਰੋਗੇ ਜਿਵੇਂ ਤ੍ਰਿਪੁਰ ਭਾਵ 3 ਪੁਰਾਂ ਵਾਲੇ ਦੈਂਤ ਨੂੰ ਮਾਰਿਆ ਸੀ ਅਤੇ 3 ਪੁਰਾਂ ਨੂੰ ਨਸ਼ਟ ਕਰ ਦਿੱਤਾ ਸੀ ਉਹਦੇ, ਅਤੇ ਇਵੇਂ ਹੀ ਇਹ ਜਿਹੜਾ ਅਧੰਗ ਨਾਮ ਦਾ ਦੈਂਤ ਆ ਨਾ ਇਹਨੂੰ ਵੀ ਮਾਰ ਦਿਉ, ਇਹ ਵੀ ਸਾਧੂ ਸੰਤਾਂ ਨੂੰ ਦੁੱਖ ਦਿੰਦਾ। ਅਤੇ ਸ਼ਿਵਜੀ ਭਗਵਾਨ ਜੀ ਫਿਰ ਆ ਗਏ, ਉਹਨਾਂ ਨੇ ਆਪਣਾ ਤ੍ਰਿਸ਼ੂਲ ਫੜ ਕੇ ਗੁਰੂ ਪਿਆਰੀ ਸਾਧ ਸੰਗਤ ਜੀ 'ਤੇ ਵੱਡੀ ਜੰਗ ਕੀਤੀ ਹੈ। ਉੱਧਰੋਂ ਉਹ ਅੰਧੰਗ ਨਾਮ ਦਾ ਦੈਂਤ ਆ ਗਿਆ, ਇੱਧਰੋਂ ਸ਼ਿਵਜੀ ਭਗਵਾਨ ਜੀ ਚਲੇ ਜਾਂਦੇ ਆ। ਦੇਵਤੇ ਅਤੇ ਦੈਂਤ ਜਿਹੜੇ ਆ ਦੋਵੇਂ ਜੰਗ ਦੇ ਰੰਗ ਵਿੱਚ ਰਚੇ ਹੋਏ ਆ, ਸ਼ਸਤਰ ਫੜ ਕੇ ਯੁੱਧ ਕਰਦੇ ਆ, ਅਤੇ ਕੁਝ ਦੈਂਤ ਜਿਹੜੇ ਆ ਉਹ ਚਾਹੁੰਦੇ ਆ ਵੀ ਅਸੀਂ ਜਿੱਤ ਦਾ ਨਗਾਰਾ ਵਜਾ ਦਈਏ, ਪਰ ਸ਼ਿਵਜੀ ਭਗਵਾਨ ਜੀ ਉਹਨਾਂ ਸਾਰੇ ਦੁਸ਼ਟਾਂ ਨੂੰ ਮਾਰ ਦਿੰਦੇ ਆ ਜਿੰਨੇ ਵੀ ਹਮਲਾ ਕਰਕੇ ਆਉਂਦੇ ਆ। ਜੇ ਤੇਕ ਸੂਰ ਧਾਇੰਗ ਤਿਤੇਕ ਰੁਦਰ ਘਾਇੰਗ ਜਿਤੇਕ ਔਰ ਧਾਵਹੀ ਤਿਤਿਓ ਮਹੇਸ਼ ਘਾਵਹੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਰਾਜ ਛੰਦ ਵਿੱਚ ਬਚਨ ਆ 10ਵੇਂ ਗ੍ਰੰਥ ਸਾਹਿਬ ਜੀ ਦੇ ਵਿੱਚ, ਵੀ ਜਿੰਨੇ ਵੀ ਉਹ ਧਾਵਾ ਜੇ ਕਰਕੇ ਆਉਂਦੇ ਆ ਸ਼ਿਵਜੀ ਭਗਵਾਨ ਜੀ ਉਹਨਾਂ ਸਾਰਿਆਂ ਨੂੰ ਮਾਰ ਦਿੰਦੇ ਆ। ਇਵੇਂ ਅੰਧਾ ਤੁੰਦ ਉਹ ਭੱਜ ਰਹੇ ਆ, ਤੀਰਾਂ ਦਾ ਮੀਂਹ ਉੱਥੇ ਵਰਸਿਆ, ਸ਼ਿਵਜੀ ਦੇ ਹੱਥ ਵਿੱਚੋਂ ਅਨੇਕਾਂ ਹੀ ਕਹਿੰਦੇ ਕਹਾਉਂਦੇ ਯੋਧੇ ਮਾਰੇ ਗਏ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਵੀ ਜਦੋਂ ਸ਼ਿਵਜੀ ਨਾ ਗੱਜਿਆ ਨਾ ਜੰਗ ਦੇ ਮੈਦਾਨ ਵਿੱਚ, ਦੈਂਤ ਭੱਜ ਗਏ, ਅਤੇ ਉਦੋਂ ਅਧੰਗ ਨਾਮ ਦਾ ਸੂਰਮਾ ਜਿਹੜਾ ਸੀ ਉਹ ਉੱਥੇ ਆ ਗਿਆ ਵੀ ਮੇਰੀ ਫੌਜ ਭਜਾਤੀ, ਅਤੇ ਉਹਨੇ ਗੁੱਸਾ ਬਹੁਤ ਕੀਤਾ। ਅਤੇ ਸ਼ਿਵਜੀ ਭਗਵਾਨ ਜੀ ਦੀ ਜਿਹੜੀ ਸਵਾਰੀ ਆ ਤੁਸੀਂ ਜਾਣਦੇ ਹੋ ਉਹਦਾ ਨਾਮ ਆ ਨੰਦੀ ਬੈਲ, ਉਹਨੇ ਨੰਦੀ ਬੈਲ 'ਤੇ ਬੇਅੰਤ ਤੀਰ ਮਾਰੇ ਅਧੰਗ ਨਾਮ ਦੇ ਦੈਂਤ ਨੇ, ਅਤੇ ਉਹ ਉਹਨਾਂ ਦੇ ਸਰੀਰ ਨੂੰ ਵਿੰਨ ਕੇ ਦੂਜੇ ਪਾਸੇ ਦੀ ਨਿਕਲ ਗਏ ਸੀ। ਅਤੇ ਜਦੋਂ ਉਹਨਾਂ ਦੀ ਸਵਾਰੀ ਦੇ ਬੈਲ ਵੱਜੇ ਸ਼ਿਵਜੀ ਭਗਵਾਨ ਜੀ ਦੇ ਮਨ ਵਿੱਚ ਬੜਾ ਕ੍ਰੋਧ ਆ ਗਿਆ, ਅਤੇ ਬਹੁਤ ਜ਼ਿਆਦਾ ਇੱਦਾਂ ਭਾਵ ਕੀ ਵੀ ਮੇਰੇ ਨੰਦੀ ਬੈਲ ਨੂੰ ਭਾਵ ਕੀ ਇੰਨੇ ਤੀਰ ਮਾਰ ਦਿੱਤੇ। ਫਿਰ ਸ਼ਿਵਜੀ ਨੇ ਤੀਰ ਚਲਾਏ, ਜਿਹੜੇ ਇੱਕ ਛਿਣ ਵਿੱਚ ਸਾਰੇ ਆਕਾਸ਼ ਅਤੇ ਧਰਤੀ 'ਚ ਫੈਲ ਗਏ। ਸ਼ਿਵਜੀ ਭਗਵਾਨ ਨੇ ਲੜੀ ਹੋਈ ਬੰਨ੍ਹ ਦਿੱਤੀ ਸੀਗੀ ਤੀਰਾਂ ਦੀ, ਦੈਂਤਾਂ ਦੀ ਫੌਜ ਫਿਰ ਭੱਜ ਗਈ ਸੀ ਉੱਥੋਂ।
ਤਾਂ ਇਵੇਂ ਭਾਵ ਕਿ ਗੁਰੂ ਪਿਆਰੀ ਸਾਧ ਸੰਗਤ ਜੀ ਜਿਹੜੇ ਸ਼ਿਵ ਜੀ ਭਗਵਾਨ ਹਨ ਉਹਨਾਂ ਨੇ ਦੁਸ਼ਟਾਂ ਦਾ ਵੱਧ ਕਰ ਦਿੱਤਾ ਸੀ। 20 ਤੀਰ ਜਿਹੜੇ ਸੀ ਉਹ ਵੈਰੀ ਨੇ ਸ਼ਿਵ ਜੀ ਭਗਵਾਨ ਦੇ ਮਾਰੇ ਸੀ, ਅਧੰਗ ਨਾਮ ਦੇ ਦੈਂਤ ਨੇ ਜਿਹੜੇ ਸ਼ਿਵ ਜੀ ਭਗਵਾਨ ਦੇ ਸਰੀਰ ਵਿੱਚੋਂ ਲੱਗ ਕੇ ਦੂਜੇ ਪਾਸੇ ਜਾ ਕੇ ਨਿਕਲ ਗਏ ਸੀ। ਉਦੋਂ ਬਾਅਦ ਫਿਰ ਸ਼ਿਵ ਜੀ ਨੇ ਆਪਣਾ ਤ੍ਰਿਸ਼ੂਲ ਚੁੱਕਿਆ, ਤ੍ਰਿਸ਼ੂਲ ਦੇ ਨਾਲ ਵੈਰੀ ਦਾ ਸਿਰ ਵੱਢ ਕੇ ਅਤੇ ਉਹਦੇ ਦੋ ਟੋਟੇ ਕਰ ਦਿੱਤੇ। ਤਬ ਕੋਪ ਕਰੰਗ ਸ਼ਿਵ ਸੂਲ ਲੀਓ, ਅਰ ਕੋ ਸਿਰ ਕਾਟ ਦੁਖੰਡ ਕੀਓ। ਬਹੁਤ ਵੱਡਾ ਯੁੱਧ ਹੋਇਆ ਸੀਗਾ, ਬਹੁਤ ਉੱਥੇ ਕਤਲੇਆਮ ਹੋਇਆ, ਅਤੇ ਪਰ ਫਿਰ ਸ਼ਿਵ ਜੀ ਭਗਵਾਨ ਜੀ ਦੀ ਜਿਹੜੀ ਆ ਨਾ ਅਤੇ ਜਿੱਤ ਹੋ ਗਈ ਸੀ ਉੱਥੇ। ਇਹ ਸਾਰਾ ਕੁਝ ਦੇਖ ਕੇ ਇੰਦਰ ਦੇਵਤਾ ਬਹੁਤ ਪ੍ਰਸੰਨ ਹੋਇਆ। ਜਦੋਂ ਉਹਨੂੰ ਪਤਾ ਲੱਗਾ ਵੀ ਅਧੰਗ ਵੈਰੀ ਮਾਰਿਆ ਗਿਆ ਅਤੇ ਉਹਨੇ ਤਾਂ ਖੁਸ਼ ਹੋਣਾ ਹੀ ਸੀਗਾ। ਕਈ ਦਿਨ ਇਵੇਂ ਬੀਤ ਗਏ, ਸ਼ਿਵ ਜੀ ਭਗਵਾਨ ਜੀ ਇੰਦਰ ਲੋਕ ਵਿੱਚ ਆਪਣੇ ਘਰੇ ਚਲੇ ਜਾਂਦੇ ਆ ਅਤੇ ਉਹਨਾਂ ਨੇ ਉਦੋਂ ਭਿਆਨਕ ਜਿਹਾ ਰੂਪ ਧਾਰਿਆ ਸੀਗਾ ਸ਼ਿਵ ਜੀ ਨੇ। ਇੰਦਰ ਨੇ ਉਹਨਾਂ ਦਾ ਭਿਆਨਕ ਰੂਪ ਦੇਖ ਕੇ ਸ਼ਿਵ ਜੀ ਦਾ ਹਥਿਆਰ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਚੋਰੀ ਕਰ ਲਿਆ ਸੀ। ਉਦੋਂ ਵੀ ਫਿਰ ਉਹਨਾਂ ਨੂੰ ਕ੍ਰੋਧ ਆ ਗਿਆ ਅਤੇ ਜੀ ਤੋਂ ਇੱਕ ਅੱਗ ਦੇ ਵੱਡੇ ਅੰਗਾਰ ਨੇ ਜਨਮ ਲਿਆ। ਉਹ ਕ੍ਰੋਧ ਤੋਂ ਉਹਦੇ ਤੇਜ ਨਾਲ ਜੱਗ ਦੇ ਸਾਰੇ ਜੀਵ ਸੜਨ ਲੱਗੇ। ਇਸ ਕਰਕੇ ਫਿਰ ਉਹਨਾਂ ਨੇ ਉਸੇ ਵੇਲੇ ਹੀ ਉਹਨੂੰ ਅੰਗਾਰੇ ਨੂੰ ਸਮੁੰਦਰ 'ਚ ਸੁੱਟਤਾ, ਪਰ ਸਮੁੰਦਰ 'ਚ ਸੁੱਟਣ ਦੇ ਨਾਲ ਉਹ ਡੁੱਬਿਆ ਨਹੀਂ। ਇੱਥੋਂ ਹੀ ਧਰਤੀ 'ਤੇ ਆਣ ਕੇ ਉਹਨੇ ਜਲੰਧਰ ਰੂਪ ਧਾਰਿਆ, ਜਿਹੜਾ ਜਲੰਧਰ ਅਵਤਾਰ ਆ ਇੱਥੋਂ ਪੈਦਾ ਹੋਇਆ। ਇਸ ਤਰ੍ਹਾਂ ਬਲਵਾਨ ਦੈਂਤ ਜਿਹੜਾ ਸੀ ਪ੍ਰਗਟ ਹੋਇਆ, ਜਿਹਨੇ ਕੁਬੇਰ ਦਾ ਖਜ਼ਾਨਾ ਲੁੱਟ ਲਿਆ ਸੀ, ਦਾੜੀ ਤੋਂ ਫੜ ਕੇ ਬ੍ਰਹਮਾ ਨੂੰ ਰਵਾਇਆ ਅਤੇ ਇੰਦਰ ਨੂੰ ਜਿੱਤ ਕੇ ਆਪਣੇ ਸਿਰ ਉੱਤੇ ਛਤਰ ਚਲਾਇਆ, ਦੇਵਤਿਆਂ ਨੂੰ ਜਿੱਤ ਕੇ ਆਪਣੀ ਚਰਨੀ ਲਾ ਲਿਆ, ਸ਼ਿਵ ਜੀ ਅਤੇ ਵਿਸ਼ਨੂੰ ਨੂੰ ਆਪਣੇ ਸ਼ਹਿਰ ਵਿੱਚ ਲਿਆ ਕੇ ਉਹਨੇ ਵਸਾਇਆ, 14 ਰਤਨ ਲਿਆ ਕੇ ਆਪਣੇ ਘਰ ਵਿੱਚ ਰੱਖ ਲਏ। ਥਾਂ ਥਾਂ 'ਤੇ ਉਸਨੇ 9 ਗ੍ਰਹਿ ਜਿਹੜੇ ਸੀ ਨਾ ਗੁਰੂ ਪਿਆਰੀ ਸੰਗਤ ਜੀ ਉਹ ਬਿਠਾ ਦਿੱਤੇ। ਸਭ ਦੇਵਤੇ ਅਤੇ ਦੈਂਤਾਂ ਨੂੰ ਜਿੱਤ ਕੇ ਆਪਣੇ ਸ਼ਹਿਰ ਵਿੱਚ ਲਿਆ ਕੇ ਵਸਾਇਆ ਸੀ। ਫਿਰ ਕੈਲਾਸ਼ ਪਰਬਤ 'ਤੇ ਚਲਾ ਗਿਆ, ਉੱਥੇ ਜਾ ਕੇ ਮਹੇਸ਼ ਜੀ ਭੋਲੇਨਾਥ ਸ਼ਿਵ ਜੀ ਭਗਵਾਨ ਦੀ ਪੂਜਾ ਕੀਤੀ ਹੈ। ਜਲੰਧਰ ਨੇ ਬਹੁਤ ਤਰ੍ਹਾਂ ਦੀਆਂ ਵਿਧੀਆਂ ਦੇ ਨਾਲ ਸ਼ਿਵ ਜੀ ਦੀ ਆਰਾਧਨਾ ਕੀਤੀ। ਪਾਤਸ਼ਾਹ ਜੀ ਕਹਿੰਦੇ ਰਾਤ ਦਿਨ ਇੱਕ ਕਰਕੇ ਸੇਵਾ ਕੀਤੀ, ਸੇਵਾ ਕਰੀ ਅਧਿਕ ਦਿਨ ਰਾਤ, ਇਵੇਂ ਕੁਝ ਸਮਾਂ ਗੁਜ਼ਾਰ ਦਿੱਤਾ। ਹੁਣ ਪ੍ਰਸੰਗ ਦਾ ਸਿਲਸਿਲਾ ਸ਼ਿਵ ਜੀ ਦੇ ਉੱਪਰ ਆਇਆ, ਭਾਵ ਜਲੰਧਰ ਤਾਂ ਤਪ ਕਰ ਰਿਹਾ ਸੀ। ਇੱਧਰ ਗੁਰੂ ਸਾਹਿਬ ਜੀ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਅਵ ਪ੍ਰਸੰਗ ਸ਼ਿਵ ਉੱਪਰ ਆਇਓ, ਐਸ ਭਾਂਤ 'ਤੇ ਕਾਲ ਬਿਤਾਇਓ। ਹੁਣ ਸ਼ਿਵ ਜੀ ਭਗਵਾਨ ਦੀ ਕਥਾ ਸੁਣੋ ਜੀ। ਸ਼ਿਵ ਜੀ ਦਾ ਅਤੁੱਲ ਬਲ ਵੇਖ ਕੇ ਅਨੇਕਾਂ ਵੈਰੀ ਜਲ ਥਲ ਵਿੱਚ ਰਹਿਣ ਵਾਲੇ ਕੰਬ ਗਏ। ਉਸੇ ਵਕਤ ਦਸ਼ ਪ੍ਰਜਾਪਤ ਇੱਕ ਚੰਗਾ ਰਾਜਾ ਹੋਇਆ, ਉਹਦੇ ਘਰ 10,000 ਲੜਕੀਆਂ ਸੀ। ਇੱਕ ਵਾਰੀ ਉਸ ਪ੍ਰਜਾਪਤ ਨੇ ਸਵੰਬਰ ਕੀਤਾ, ਉਹ ਰਾਜੇ ਨੇ ਜਿਹੜਾ ਸਵੰਬਰ ਦੀ ਰਚਨਾ ਕੀਤੀ ਅਤੇ 10,000 ਲੜਕੀਆਂ ਨੂੰ ਹੁਕਮ ਦਿੱਤਾ, ਜਿਹਨੂੰ ਜੋ ਵਰ ਚੰਗਾ ਲੱਗਦਾ ਉਸੇ ਨੂੰ ਹੀ ਸਵੈਂਵਰ ਆਪਣੇ ਆਪ ਵਰ ਚੁਣਨਾ। ਇਹ ਖੁੱਲ੍ਹ ਹੁੰਦੀ ਸੀ ਲੜਕੀਆਂ ਨੂੰ, ਪਰ ਉਹ ਭਾਵਕਤਾ ਦੇ ਆਧਾਰ 'ਤੇ ਗਲਤ ਚੋਣ ਵੀ ਹੋ ਜਾਂਦੀ ਸੀ ਕਈ ਵਾਰ, ਤਾਂ ਇਹ ਹੌਲੀ ਹੌਲੀ ਫਿਰ ਮਰਿਆਦਾ ਕੱਟ ਦਿੱਤੀ ਸੀਗੀ। ਫਿਰ ਮਾਂ ਪਿਓ ਆਪਣੀ ਮਰਜ਼ੀ ਨਾਲ ਵਰ ਲੱਭਦੇ ਸੀ, ਤਾਂ ਪ੍ਰਾਤਨ ਸਮੇਂ ਵਿੱਚ ਇਹ ਹੁੰਦਾ ਰਿਹਾ ਪਹਿਲਾਂ। ਅਤੇ ਉਹ ਵਰ ਨੂੰ ਕਹਿੰਦੇ ਤੁਸੀਂ ਚੁਣ ਲਵੋ, ਭਾਵੇਂ ਕੋਈ ਗਰੀਬ ਹੋਵੇ, ਭਾਵੇਂ ਕੋਈ ਅਮੀਰ ਹੋਵੇ, ਰਾਜਾ ਹੋਵੇ, ਕੰਗਾਲ ਲੱਗੇ। ਰਾਜੇ ਨੇ ਆਪਣੀਆਂ ਪੁੱਤਰੀਆਂ ਨੂੰ ਕਿਹਾ, ਲੜਕੀਆਂ ਨੂੰ, ਵੀ ਜੋ ਜੋ ਜਿਹਨੂੰ ਚੰਗਾ ਲੱਗਦਾ ਅਤੇ ਉਹ ਵਰ ਨੂੰ ਚੁਣ ਸਕਦੀਆਂ। ਇੱਦਾਂ ਹੀ ਸਾਰਾ ਪ੍ਰਸੰਗ ਮਹਾਰਾਜ ਜੀ ਕਹਿੰਦੇ, ਮੈਂ ਆਪ ਜੀ ਨੂੰ ਜੇ ਪੂਰਾ ਕਹਿ ਕੇ ਸੁਣਾਵਾਂ, ਕਥਾ ਬਿਰਧ ਅਤੇ ਅਧਿਕ ਡਰਾਊ, ਇਹਦੀ ਕਥਾ ਬਹੁਤ ਵੱਧ ਜਾਏਗੀ। 4 ਧੀਆਂ ਪ੍ਰਜਾਪਤੀ ਨੇ ਕਸ਼ਯਪ ਰਿਖੀ ਨੂੰ ਦੇ ਦਿੱਤੀਆਂ ਆਪਣੀਆਂ, ਉਹਦੀਆਂ ਕਈ ਲੜਕੀਆਂ ਚੰਦਰਮਾ ਨੇ ਵਿਆਹ ਲਈਆਂ, ਕਈ ਲੜਕੀਆਂ ਦੂਜੇ ਦੇਸ਼ਾਂ ਨੂੰ ਚਲੀਆਂ ਗਈਆਂ। ਇੱਕ ਲੜਕੀ ਗੌਰਾ ਨੇ ਰੁਦਰ ਨੂੰ ਪਤੀ ਦੇ ਤੌਰ 'ਤੇ ਅਤੇ ਇਹ ਪ੍ਰਾਪਤ ਕੀਤਾ ਸੀ, ਪਤ ਦੇ ਤੌਰ 'ਤੇ, ਇੱਜ ਦੇ ਤੌਰ 'ਤੇ। ਜਦੋਂ ਗੌਰਜਾ ਨੂੰ ਵਿਆਹ ਕੇ ਸ਼ਿਵ ਜੀ ਭਗਵਾਨ ਜੀ ਆਪਣੇ ਘਰ ਲੈ ਗਏ ਨਾ, ਅਤੇ ਉਦੋਂ ਮਗਰੋਂ ਦਸ਼ ਦੇ ਘਰ ਜੱਗ ਦੀ ਵਾਰਤਾ ਚੱਲੀ ਆ। ਉਹ ਪ੍ਰਜਾਪਤੀ ਰਾਜੇ ਨੇ ਸਾਰੀਆਂ ਲੜਕੀਆਂ ਨੂੰ ਬੁਲਾ ਲਿਆ, ਸਭ ਪਤੀਆਂ ਨੂੰ ਲੈ ਕੇ ਪਿਤਾ ਦੇ ਘਰ ਆ ਗਈਆਂ। ਰਾਜੇ ਦਸ਼ ਨੇ ਜਿਹੜੇ ਜਵਾਈ ਸੀ, ਜਿਹੜੇ ਜਿਹੜੇ ਦੇਸ਼ਾਂ ਪ੍ਰਦੇਸ਼ਾਂ 'ਚ ਸੀਗੇ, ਉਹ ਸਾਰੇ ਸਹੁਰੇ ਦੇ ਘਰ ਚਲੇ ਗਏ। ਸ਼ਿਵ ਜੀ ਨੂੰ ਹੋਰ ਤਰੀਕੇ ਦਾ ਵੇਖ ਕੇ
ਰਾਜੇ ਸਣੇ ਹੋਰ ਕਿਸੇ ਨੇ ਵੀ ਉਹਨੂੰ ਯਾਦ ਨਹੀਂ ਸੀ ਕੀਤਾ। ਆਪਣੀ ਪੁੱਤਰੀ ਗੌਰਜਾ ਨੂੰ ਵੀ ਦਸ਼ ਨੇ ਸੱਦਿਆ ਹੀ ਨਹੀਂ ਸੀ। ਨਾਰਦ ਪਾਸੋਂ ਪਿਤਾ ਦੇ ਘਰ ਜੱਗ ਦਾ ਆਰੰਭ ਸੁਣ ਕੇ ਗੌਰਜਾ ਹਿਰਦੇ 'ਚ ਬੜੀ ਨਾਰਾਜ਼ ਹੋ ਗਈ ਵੀ ਪਿਤਾ ਜੀ ਨੇ ਸਾਨੂੰ ਬੁਲਾਇਆ ਹੀ ਨਹੀਂ। ਸੱਦੇ ਤੋਂ ਬਿਨਾਂ ਹੀ ਉਹ ਆਪਣੇ ਪਿਤਾ ਦੇ ਘਰ ਚਲੀ ਗਈ। ਉੱਥੋਂ ਦੇ ਮਾਤਾ ਭੈਣਾਂ ਦਾ ਰੁੱਖਾ ਜਿਹਾ ਵਰਤਾਵ ਮਹਾਰਾਜ ਜੀ ਕਹਿੰਦੇ ਉਹਦੇ ਨਾਲ ਕੀਤਾ ਵੀ ਇਹ ਬਿਨਾਂ ਸੱਦੇ ਹੀ ਆ ਗਈ ਵੀ ਅਸੀਂ ਤਾਂ ਇਹਨੂੰ ਸੱਦਿਆ ਹੀ ਨਹੀਂ ਸੀ। ਅਤੇ ਇੱਦਾਂ ਹੀ ਭਾਵ ਕਿ ਉਹ ਕ੍ਰੋਧ ਦੇ ਨਾਲ ਨਾ ਫਿਰ ਤਪ ਗਈ ਆ। ਇਵੇਂ ਜਿਹੜੀ ਉਹ ਗੌਰਜਾਂ ਸੀ ਉੱਛਲ ਕੇ ਜੱਗ ਕੁੰਡ ਦੇ ਵਿੱਚ ਜਾ ਕੇ ਡਿੱਗ ਪਈ। ਗੌਰਜਾਂ ਦੇ ਸੱਤ ਪ੍ਰਤਾਪ ਦੇ ਨਾਲ ਅਗਨੀ ਜਿਹੜੀ ਅੱਗ ਬਲਦੀ ਸੀ ਠੰਡੀ ਹੋ ਗਈ। ਫਿਰ ਗੌਰਜਾਂ ਨੇ ਜੋਗ ਅਗਨੀ ਪ੍ਰਗਟ ਕੀਤੀ ਜਿਹਨੇ ਗੌਰਜਾਂ ਦੇ ਸਰੀਰ ਅਤੇ ਪ੍ਰਾਣਾਂ ਦਾ ਨਾਸ ਕਰ ਦਿੱਤਾ। ਉੱਥੇ ਉਹ ਖਤਮ ਹੋ ਗਈ ਭਾਵ ਕਿ ਨਾਰਦ ਜੀ ਨੇ ਆ ਕੇ ਸ਼ਿਵ ਜੀ ਨੂੰ ਸਾਰੀ ਗੱਲ ਸੁਣਾਈ ਵੀ ਇੱਧਰ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਕਹਾਂ ਬੈਠੇ ਹੋ ਭਾਂਗ ਚੜ੍ਹਾਈ, ਵੀ ਇੱਧਰ ਤੁਸੀਂ ਭੰਗ ਪੀ ਕੇ ਬੈਠ ਰਹੇ ਹੋ। ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸ਼ਿਵ ਜੀ ਨੂੰ, ਨਾਰਦ ਨੇ ਆ ਕੇ ਬੇਨਤੀ ਕੀਤੀ ਵੀ ਉੱਧਰ ਤੁਹਾਡੀ ਜਿਹੜੀ ਅਰਧੰਗੀ ਆ ਉਹ ਜੱਗ ਕੁੰਡ ਵਿੱਚ ਡਿੱਗ ਕੇ ਸੜ ਗਈ ਆ। ਇਹ ਸੁਣਦਿਆਂ ਸਾਰ ਸ਼ਿਵ ਜੀ ਭਗਵਾਨ ਜੀ ਦਾ ਧਿਆਨ ਛੁੱਟ ਗਿਆ। ਕ੍ਰੋਧ ਨਾਲ ਉਸੇ ਵੇਲੇ ਉਹਨਾਂ ਨੇ ਤ੍ਰਿਸ਼ੂਲ ਫੜ ਕੇ ਅਤੇ ਉੱਧਰ ਨੂੰ ਜਾਣਾ ਕੀਤਾ ਜਿੱਧਰ ਇਹ ਸਾਰੀ ਘਟਨਾ ਹੋਈ ਆ। ਉਹ ਜਗ੍ਹਾ 'ਤੇ ਆ ਕੇ ਜ਼ੋਰ ਦੇ ਨਾਲ ਤ੍ਰਿਸ਼ੂਲ ਨੂੰ ਹੱਥ ਵਿੱਚ ਚੁੱਕ ਲਿਆ, ਤਰ੍ਹਾਂ ਤਰ੍ਹਾਂ ਦੇ ਵਾਰ ਕੀਤੇ, ਸਾਰੇ ਜੱਗ ਨੂੰ ਭਾਵ ਨਸ਼ਟ ਕੀਤਾ। ਸਾਰੇ ਸ਼ਿਵ ਜੀ ਨੇ ਰਾਜੇ ਮਾਰਤੇ ਅਤੇ ਇੱਕ ਇੱਕ ਤੋਂ ਦੋ ਦੋ ਟੋਟੇ ਕਰ ਕਰ ਸੁੱਟਤੇ, ਕਿਉਂਕਿ ਤ੍ਰਿਸ਼ੂਲ ਇਹਨੇ ਗੁੱਸੇ ਵਿੱਚ ਮਾਰ ਦਿੱਤਾ ਨਾ ਫਿਰ। ਅਤੇ ਸ਼ਿਵ ਜੀ ਨੇ ਜਦੋਂ ਜੱਗ ਕੁੰਡ ਵੱਲ ਵੇਖਿਆ ਤਦੋਂ ਹੀ ਜੂੜੇ ਵਿੱਚੋਂ ਇੱਕ ਜਟਾ ਉਖਾਰ ਲਈ। ਉਹਦੇ ਵਿੱਚੋਂ ਵੀਰਭਦਰ ਨਾਮ ਦਾ ਇੱਕ ਗਣ ਪ੍ਰਗਟ ਹੋਇਆ। ਜਦੋਂ ਉਹ ਪੈਦਾ ਹੋ ਗਿਆ ਉਹਨੇ ਸਾਰੇ ਰਾਜਿਆਂ ਨੂੰ ਨਾਸ ਕਰਤਾ। ਚੰਗੇ ਚੰਗੇ ਰਾਜਿਆਂ ਨੂੰ ਵੀਰਭਦਰ ਨੇ ਦੋ ਦੋ ਟੋਟੇ ਕਰ ਦਿੱਤੇ ਆ, ਕਈਆਂ ਨੂੰ ਜਮਾਂ ਦੇ ਘਰ ਭੇਜ ਦਿੱਤਾ। ਇਸ ਤਰ੍ਹਾਂ ਦੀ ਜਿਹੜੀ ਕਿਰਿਆ ਸੀ ਹੋ ਗਈ ਆ ਉਦੋਂ। ਫਿਰ ਉੱਥੇ ਫਿਰ ਤੀਰ ਕੁਹਾੜੇ ਬਰਸ਼ੀਆਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਬਹੁਤ ਵਾਰ ਹੋਏ, ਬੜੇ ਸ਼ਸਤਰ ਚੱਲੇ, ਪਰ ਘੋੜੇ 'ਤੇ ਸਵਾਰ ਹੋਣ ਵਾਲੇ ਰਾਜਿਆਂ ਵਿੱਚੋਂ ਇੱਕ ਵੀ ਜਿਉਂਦਾ ਨਹੀਂ ਸੀ ਬਚਿਆ। ਸਭ ਸੂਰਮਾ ਜੂਜਤ ਭਏ ਸਾਬਤ ਬਚਾ ਨਾ ਏਕ, ਇੱਕ ਵੀ ਸਾਬਤਾ ਨਹੀਂ ਸੀ ਬਚਿਆ। ਰਾਜੇ ਇੱਕ ਦੂਜੇ ਨੂੰ ਕੱਟ ਵੱਢ ਕਰਕੇ ਟੋਟੇ ਟੋਟੇ ਹੋ ਕੇ ਮਰ ਗਏ ਸੀ। ਇਉਂ ਲੱਗਦਾ ਸੀਗਾ ਜਿਵੇਂ ਹਵਾ ਦੇ ਜ਼ੋਰ ਨਾਲ ਝੰਡੇ ਡਿੱਗ ਪਏ ਹੋਣ। ਸ਼ਿਵ ਜੀ ਭਗਵਾਨ ਜੀ ਦਾ ਜਦੋਂ ਇਵੇਂ ਭਿਆਨਕ ਰੂਪ ਦੇਖਿਆ ਰਾਜੇ ਬਹੁਤ ਕੰਬ ਗਏ ਸੀ। ਉਹਦੇ ਵਿੱਚੋਂ ਕੁਝ ਜਿਹੜੇ ਰਾਜੇ ਸੀਗੇ ਮੰਨਿਆ ਜਾਂਦਾ ਵੀ ਬਚੇ ਆ ਪਾਤਸ਼ਾਹ ਜੀ, ਕਹਿੰਦੇ ਉਹਨਾਂ ਨੇ ਆਪਣੀ ਫੌਜ ਇਕੱਠੀ ਕਰ ਲਈ ਸੀ ਉੱਥੇ, ਕਿਉਂਕਿ ਉਹਨਾਂ ਨੇ ਆਪਣਾ ਸੈਲਫ ਡਿਫੈਂਸ ਤਾਂ ਕਰਨਾ ਹੀ ਸੀ ਨਾ ਵੀ ਆਪਣੇ ਆਪ ਦਾ ਬਚਾਵ। ਇਵੇਂ ਫਿਰ ਉਹ ਜੰਗ ਦੇ ਮੈਦਾਨ ਦੇ ਵਿੱਚ ਜਦੋਂ ਸ਼ਿਵ ਜੀ ਭਗਵਾਨ ਜੀ ਨੂੰ ਬੜਾ ਕ੍ਰੋਧ ਆ ਗਿਆ, ਉਹਨਾਂ ਨੇ ਹੱਥ ਵਿੱਚ ਤ੍ਰਿਸ਼ੂਲ ਫੜ ਲਿਆ ਸੀ। ਉੱਧਰੋਂ ਇੱਕ ਦਸ਼ ਰਾਜਾ ਸੀਗਾ, ਦਸ਼ ਨਾਮ ਦਾ ਰਾਜਾ, ਅਤੇ ਇੱਧਰ ਇੱਕ ਰੁਦਰ ਸੀ। ਦੋਵਾਂ ਨੇ ਕ੍ਰੋਧ ਵਿੱਚ ਆ ਕੇ ਭਾਵ ਕਿ ਸ਼ਿਵ ਜੀ ਭਗਵਾਨ ਅਤੇ ਰਾਜੇ ਦਸ਼ ਦਾ ਯੁੱਧ ਹੋਇਆ। ਅਤੇ ਜਦੋਂ ਯੁੱਧ ਹੋਇਆ ਅਤੇ ਉਸੇ ਤਰ੍ਹਾਂ ਦਸ਼ ਡਿੱਗ ਪਿਆ, ਸ਼ਿਵ ਜੀ ਨੇ ਫਿਰ ਤ੍ਰਿਸ਼ੂਲ ਦੇ ਨਾਲ ਉਹਦਾ ਸਿਰ ਕੱਟਤਾ ਸੀ। ਰਾਜਿਆਂ ਦਾ ਰਾਜਾ ਦਸ਼ ਮਾਰਿਆ ਗਿਆ, ਉਹਦੀ ਦਿਉਂ ਇਉਂ ਪਈ ਸੀ। ਮਹਾਰਾਜ ਕਹਿੰਦੇ ਵੀ ਜਿਵੇਂ ਮਰੇ ਹੋਏ ਬੰਦੇ ਦੀ ਲਾਸ਼ ਪਈ ਹੁੰਦੀ ਆ, ਜਿਵੇਂ ਇੰਦਰ ਦੇ ਬੱਜਰ ਦਾ ਮਾਰਿਆ ਹੋਇਆ ਪਹਾੜ ਡਿੱਗਿਆ ਹੋਵੇ ਕੋਈ, ਮਨ ਨੂੰ ਇਉਂ ਪ੍ਰਤੀਤ ਹੋਇਆ। ਸਾਰਿਆਂ ਦਾ ਹੰਕਾਰ ਮਿਟ ਗਿਆ, ਸੂਰਵੀਰ ਭੱਜ ਤੁਰੇ, ਧੀਰਜ ਤੋਂ ਹੀਣੇ ਹੋ ਕੇ ਜਨਾਨਖਾਨੇ ਅੰਦਰ ਭੱਜ ਕੇ ਸਾਰੇ ਨਾਲ ਲੁੱਕ ਗਿਆ। ਗਲ ਵਿੱਚ ਪੱਲੇ ਪਾ ਕੇ ਸਾਰੇ ਸ਼ਿਵ ਜੀ ਭਗਵਾਨ ਜੀ ਦੇ ਚਰਨਾਂ 'ਤੇ ਆ ਕੇ ਬੇਨਤੀ ਕਰਦੇ ਆ, ਕਹਿਣ ਲੱਗੇ ਵੀ ਕਿਰਪਾ ਕਰੋ, ਸਾਡੀ ਸਹਾਇਤਾ ਕਰੋ, ਵੀ ਅਸੀਂ ਤੁਹਾਡੇ ਬਲ ਨੂੰ ਜਾਣਿਆ ਹੀ ਨਹੀਂ ਸੀਗਾ, ਵੀ ਤੁਸੀਂ ਏਡੇ ਤਪੀ ਅਤੇ ਬਲਵਾਨ ਹੋ, ਨਹੀਂ ਤੁਹਾਨੂੰ ਵੀ ਸੱਦਾ ਪੱਤਰ ਦਿੰਦੇ। ਇਹ ਬਚਨ ਸੁਣਦਿਆਂ ਕਲਗੀਧਰ ਮਹਾਰਾਜ ਕਹਿੰਦੇ ਸੁਣਤ ਬਚਨ ਪਏ ਰੁਦਰ ਕਿਰਪਾਲਾ। ਸ਼ਿਵ ਜੀ ਭਗਵਾਨ ਜੀ ਦਿਆਲੂ ਹੋ ਗਏ। ਉਹਨਾਂ ਨੇ ਫਿਰ ਕੀ ਕੀਤਾ, ਜਦੋਂ ਦਿਆਲੂ ਹੋ ਗਏ ਕਿਉਂਕਿ ਭਗਵਾਨ ਜੀ ਸੀਗੇ ਅਤੇ ਉਹਨਾਂ ਨੇ ਰਾਜੇ ਨੂੰ ਜਿਉਂਦਾ ਕਰਤਾ ਸੀ, ਅਕਾਲ ਪੁਰਖ ਦਾ ਧਿਆਨ ਧਾਰਿਆ। ਸ਼ਿਵ ਜੀ ਭਗਵਾਨ ਨੇ ਵੀ ਰੁਦਰ ਅਕਾਲ ਕੋ ਧਰਾ ਧਿਆਨਾ, ਉਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਧਿਆਨ ਧਾਰ ਕੇ ਰਾਜੇ ਦਸ਼ ਨੂੰ ਮੁੜ ਕੇ ਜਿੰਦਾ ਕੀਤਾ। ਦਸ਼ ਰਾਜੇ ਦੀਆਂ ਲੜਕੀਆਂ ਦੇ ਸਾਰੇ ਪਤੀ ਵੀ ਜਵਾ ਦਿੱਤੇ। ਇਹ ਕੌਤਕ ਨੂੰ ਵੇਖ ਕੇ ਸਾਰੇ ਸੰਤ ਜਿਹੜੇ ਸੀ ਮਹਾਂਪੁਰਖ ਸੀ ਉਹ ਪ੍ਰਸੰਨ ਹੋ ਗਏ। ਕਹਿਣ ਦਾ ਭਾਵ ਇਹ ਆ ਗੁਰੂ ਪਿਆਰੀ ਸੰਗਤ ਜੀ,
शिव जी भगवान भी अकाल पुरख वाहेगुरू जी नूं ही चेते करदे आ, जिन्हों गुरु गोबिंद सिंह जी कहिंदे आ अकाल पुरख की रछिया हमने, सर्ब लोक की रछिया हमने। मैं ना गणेश हे प्रथम मनाऊं, किशन बिशन कबहू ने त्याऊं, कान सुने पहचान न तिन सो, लिव लागी मोरी पग इन सो। तो गौरा जिहड़ी सीगी ते महाराज सच्चे पातशाह जी कहिंदे वी जदों ओह गुजर गई, शिव जी भगवान इस्त्री तो हीणे हो गए, उदों काम ने इन्हां नूं बहुत खिजाया, इन्हां करके भी अदक कोप कै काम जरियास, बितन नाम ते तदन कहायस। इन्हां ने बड़ा दुख पाया, प्रांत विच गुस्सा कर गए, क्रोध करके शिव जी ने काम नूं साड़ता। उदन तो ही इस करके काम दा नाम बितन तन तो बिना जा अनंग कहा जाता है। एत श्री विचित्र नाटक ग्रंथे ग्यारहवों अवतार रुद्र समापतम सुत शुभम। सत श्री विचित्र नाटक भाव कि ग्यारहवां अवतार गुरु गोबिंद सिंह जी कहिंदे जिहड़ा भगवान जी का होया, विष्णु भगवान जी का मन्या जाता, उहदे बारे असी यह जिहड़ी कथा है ना कही आ। ते गुरु साहिब जी ने शिव जी भगवान बारे क्यों गल कही आ, ये मन दे विच हुण तुहाडे जिहड़े शंके आउणगे, आओ आपां उहनां दे बारे क्लैरिफिकेशन जिहड़ी आ स्पष्ट करिए। गुरु गोबिंद सिंह जी महाराज तां कहिंदे वी मैं किसे देवी देवते नूं मंनदा नहीं, मैं ब्रह्मा नूं किसे नूं भी अखां दे थल्ले नहीं लिआउंदा, ते अकाल पुरख ही मेरे भगवान जी हन, उहनां नूं छड के तुमहे छाड़ कोई अवर ना त्याऊं, जो वर चाहूं सो तुम ते पाऊं। जिहड़ा भी मैं वर लैणा मैं अकाल पुरख तो ही लऊंगा, जिहड़ा भी मैं वर लैणा पंथ सजाउणा चाहे खालसा पंथ, पंथ चलै तब जगत मैं, जब तुम करो हो सहाय। अकाल पुरख जी जे तुसीं कृपा करोगे फिर ही पंथ चल सकदा, खालसा पंथ फिर ही चढ़दी कला हो सकदी आ। पर गुरु महाराज जी नूं लै के सवाल पैदा हुंदा वी गुरु जी ने यह 24 अवतारां दी कथा क्यों लिखी आ, भी हिंदुआं बारे क्यों लिखिया। सिखां दे मन विच जां अजोकी नौजवान पीढ़ी दे मन विच सवाल पैदा हुंदे आ वी शिव जी भगवान दे नाल साडा की मेल। असीं तां गुरु नानक देव जी नूं पढ़दे हाँ, भाई नंद लाल जी नूं पढ़दे हाँ, भाई गुरदास जी नूं पढ़दे हाँ, वी शिव जी भगवान दी कथा महाराज ने क्यों लिखी आ। गुरु प्यारे जिहड़ा मूल तत् इहदा केंद्री भाव आ उहनूं आपां समझणा पैंदा। जदों आपां केंद्री भाव समझांगे उदों सानूं श्री दसम ग्रंथ बारे जिहड़े शंके आ, जिहड़ी नास्तिकता साडे अंदर अज वध रही आ, उस उहनूं ठल पऊगी। गुरु साहिब जी ने जिन्ने अवतारां दी कथा लिखी आ सारे शस्त्रधारी होए, उहनां ने किवें हमला कीता, किवें उहनां ने जाके वैरियां दा संघार कीता, ते किवें किस तरह ये सारी किरिया होई भी मेरे सिख सिंघ खालसा जदों इन्हां ग्रंथां नूं पढ़नगे उहनां नूं भी पता लगू भी देवतियां नूं भी रख्या करन लई शास्त्र चकने पए। तां शास्त्र जिहड़े आ शास्त्र के अधीन है राज, राज बिना नह धर्म चलै है, धर्म बिना सब दलै मलै है। कोई किसी को राज न देहै, जो ले हैं निज बल सह ले हैं। इस करके भाव कि यह जिहड़ा राज भाग आ यह शास्त्रां दे अधीन हुंदा, ते देवी देवतियां नूं भी शास्त्र चुकने पए। जदों कुरुक्षेत्र दे मैदान दे विच गुरु प्यारिओ अर्जन ने अपने शास्त्र सुट्टे सी ना, श्री कृष्ण भगवान जी ने उहनां नूं इक कथा सुनाई सी, सिक्ख्या दित्ती सी जिहड़ी भागवत गीता दे रूप विच प्रगट होई, बहुत सोहणा ग्रंथ आ। असीं सारे धर्मां दा ही सत्कार करदे, सिख जिहड़ा हुंदा सारे धर्मां दा ही सत्कार करदा, ते उहनां दे ग्रंथां दा वी सत्कार करदा है। जिहड़ा पूर्ण सिख होऊगा, जिहड़े अद्धे अधूरे होणगे उह कहणगे वी इह सानूं प्यार नहीं करदे असीं क्यों करीए, इवें नहीं हुंदा। जे उह नफ़रत फैला रहे आपां थोड़ी फैलाउणी है। गुरु तेग बहादुर महाराज ने हिंदू धर्म की खातर बलिदान दिता, वो वक्री गल आ। इन्हां विचों कुछ लोग आ जिन्हां ने गुरु साहिब जी दे इस बलिदान नूं मन्निया नहीं, हिंदू वीरां दे मत्थे ते लगा होया तिलक गुरु तेग बहादुर साहिब जी का खून। तेग बहादुर के चलत भयो जगत को शोक, है सब जग भयो जय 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 सुरलोक। गुरु तेग बहादुर महाराज ने कश्मीरी पंडितां दी फरियाद सुनी, दिल्ली जाके शहादत दित्ती है, इन्हां दी खातर दित्ती है।
ਵੀ ਇਹ ਆਪਣੇ ਸੀਗੇ ਤਾਂ ਦਿੱਤੀ ਹੈ। ਭਾਵੇਂ ਸਾਡੇ ਇਹਨਾਂ ਨਾਲ ਸਿਧਾਂਤ ਨਹੀਂ ਮੈਚ ਹੁੰਦੇ, ਅਸੀਂ ਸ਼ਬਦ ਦੇ ਪੁਜਾਰੀ ਹਾਂ, ਇਹ ਪੱਥਰ ਨੂੰ ਪੂਜਦੇ ਆ, ਇਹ ਠਾਕੁਰ ਜੀ ਨੂੰ ਮੰਨਦੇ ਆ, ਅਸੀਂ ਗੁਰੂ ਸ਼ਬਦ ਨੂੰ ਮੰਨਦੇ ਹਾਂ, ਅਸੀਂ ਸ਼ਬਦ ਦੇ ਆਸ਼ਕ ਹਾਂ, ਅਸੀਂ ਸ਼੍ਰੀ ਜਪਜੀ ਸਾਹਿਬ ਦੀ ਬਾਣੀ, ਸ਼੍ਰੀ ਜਾਪ ਸਾਹਿਬ ਤੋਂ ਪ੍ਰਸਾਦ ਸਵਈਏ, ਚੌਪਈ ਸਾਹਿਬ, ਸ਼੍ਰੀ ਆਨੰਦ ਸਾਹਿਬ ਦੀ ਬਾਣੀ, ਸ਼੍ਰੀ ਰਹਿਰਾਜ ਸਾਹਿਬ ਅਤੇ ਕੀਰਤਨ ਸੋਹਿਲਾ ਪੜ੍ਹਦੇ ਹਾਂ। ਇਹ ਆਪਣੇ ਅਨੁਸਾਰ ਇਹਨਾਂ ਦੇ ਵੀ ਗ੍ਰੰਥ ਆ, ਉਹਦੇ ਮੁਤਾਬਕ ਇਹ ਮੰਤਰਾਂ ਨੂੰ ਜਪ ਕਰਦੇ। ਕਹਿਣ ਦਾ ਭਾਵ ਮੇਰੇ ਇਹ ਹੈ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਭਾਵੇਂ ਇਹਨਾਂ ਨੂੰ ਨਹੀਂ ਮੰਨਦੇ ਸੀਗੇ, ਅਕਾਲ ਪੁਰਖ ਨੂੰ ਮੰਨਦੇ ਆ, ਉਹਨਾਂ ਨੇ ਇਹਨਾਂ ਦੀ ਕਥਾ ਜਿਹੜੀ ਤਾਂ ਲਿਖੀ ਵੀ ਦੇਵੀ ਦੇਵਤਿਆਂ ਨੂੰ ਵੀ ਹਥਿਆਰ ਚੁੱਕਣੇ ਪਏ ਆ। ਜਿੰਨਾ ਸਮਾਂ ਸਿੱਖ ਦੇ ਕੋਲ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਬਖਸ਼ੀ ਹੋਈ ਕਿਰਪਾਨ ਹੈ, ਪੰਜ ਕੱਕੇ ਆ, ਉਹਨਾਂ ਸਮਾਂ ਸਾਨੂੰ ਕੋਈ ਹਰਾ ਨਹੀਂ ਸਕਦਾ। ਦੋਨੇ ਚੀਜ਼ਾਂ ਜ਼ਰੂਰੀ ਆ, ਵੀਰ ਰਸ ਵੀ ਜ਼ਰੂਰੀ ਆ, ਸ਼ਾਂਤ ਰਸ ਵੀ ਜ਼ਰੂਰੀ ਆ, ਅਤੇ ਵਿਰਾਗ ਵੀ ਜ਼ਰੂਰੀ ਆ, ਵਿਰਹ ਵੀ ਜ਼ਰੂਰੀ ਆ, ਸਾਰੀਆਂ ਚੀਜ਼ਾਂ ਜ਼ਰੂਰੀ ਆ। ਇਹ ਤਾਂ ਨਹੀਂ ਨਾ ਹੈਗਾ ਕਿ ਆਪਾਂ ਅੱਧੀਆਂ ਚੀਜ਼ਾਂ ਕੱਟ ਦੀਏ, ਅੱਧੀਆਂ ਰੱਖ ਲਈਏ, ਫਿਰ ਨਹੀਂ ਹੁੰਦਾ। ਤਾਂ ਸਾਰੀਆਂ ਚੀਜ਼ਾਂ ਨੂੰ ਦੇ ਲੰਮੀ ਨਜ਼ਰ ਨਿਹਾਲੀ ਹੈ, ਲੰਮਾ ਸੋਚੀਦਾ ਹੁੰਦਾ ਵੀ ਗੁਰੂ ਸਾਹਿਬ ਜੀ ਨੇ ਇਹ ਕਥਾ ਕਿਉਂ ਲਿਖੀ ਆ, ਕਿਉਂਕਿ ਸ਼ਾਸਤਰਾਂ ਦਾ ਸਾਡੇ ਵਿੱਚ ਜਿਹੜਾ ਵੀਰ ਰਸ ਪ੍ਰਗਟ ਹੋ ਜੇ, ਸਾਡੀ ਮਾਲਾ ਹੀ ਨਾ ਕੋਈ ਖੋਹ ਕੇ ਲੈ ਜੇ, ਐਵੇਂ ਤਾਂ ਸਾਡੀ ਰਬਾਬ ਹੀ ਕੋਈ ਖੋਹ ਕੇ ਲੈ ਜੂਗਾ, ਸਾਡੇ ਸਾਜ ਹੀ ਖੋਹ ਕੇ ਲੈ ਜਾਣਗੇ, ਇੱਦਾਂ ਨਹੀਂ ਨਾ ਹੁੰਦਾ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਰਬਾਬ ਦੀ ਰਾਖੀ ਵਾਸਤੇ ਕਿਰਪਾਨ ਸ਼ਾਸਤਰ ਕੇ ਅਧੀਨ ਹੈ ਰਾਜ, ਗੁਰੂ ਸਾਹਿਬ ਜੀ ਨੇ ਮਰਿਆਦਾ ਚਲਾਈ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, 24 ਅਵਤਾਰਾਂ ਦੇ ਵਿੱਚੋਂ ਸ਼ਿਵ ਜੀ ਭਗਵਾਨ ਦੀ ਕਥਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਹੀ ਆ, ਜਿਨ੍ਹਾਂ ਨੂੰ ਭੋਲੇਨਾਥ ਵੀ ਕਹਿੰਦੇ ਆ, ਜਿਨ੍ਹਾਂ ਨੂੰ ਮਹਾਦੇਵ ਜੀ ਵੀ ਕਹਿੰਦੇ ਆ। ਬਾਣੀ ਵਿੱਚ ਇਹਨਾਂ ਦੇ ਬਾਰੇ ਵੀ ਲਿਖਿਆ, ਜਿਨ ਧਿਆਨ ਨਿਰੰਤਰ ਜਾਣਿਓ ਗੁਣ ਗਾਵੇ ਮਹਾਦੇਵ ਵੈਰਾਗੀ, ਜਿਨ ਧਿਆਨ ਨਿਰੰਤਰ ਜਾਣਿਓ। ਭੱਟ ਸਾਹਿਬਾਨਾਂ ਨੇ ਵੀ ਇਹਨਾਂ ਬਾਰੇ ਲਿਖਿਆ ਵੀ ਜਿਹੜੇ ਮਹਾਦੇਵ ਸ਼ਿਵ ਜੀ ਭਗਵਾਨ ਹਨ, ਬਹੁਤ ਧਿਆਨ ਕਰ ਲੈਂਦੇ, ਇੱਕ ਮਨ ਇੱਕ ਚਿੱਤ ਹੋ ਕੇ ਇੱਦਾਂ ਬੈਠੇ ਰਹਿੰਦੇ ਆ, ਕਈ ਕਈ ਸਾਲ ਇਹਨਾਂ ਦਾ ਤਪ ਹੁੰਦਾ, ਅਤੇ ਆਪਾਂ ਚੌਂਕੜਾ ਵੀ ਨਹੀਂ ਮਾਰ ਸਕਦੇ, ਸਾਡੇ ਤੋਂ ਕਦੇ ਸੱਜੇ ਕਦੇ ਖੱਬੇ ਇੱਦਾਂ ਬਾਣੀ ਪੜ੍ਹਦੇ ਉਬਾਸੀਆਂ ਆਉਣੀਆਂ, ਅਤੇ ਗੋਟਕਾ ਸਾਹਿਬ ਨੂੰ ਠੀਕ ਢੰਗ ਦੇ ਨਾਲ ਨਾ ਫੜਿਆ ਜਾਣਾ, ਕਥਾ ਸੁਣਦੇ ਸਮੇਂ ਨੀਂਦ ਆਉਣੀ, ਤਾਂ ਸਿੱਖਿਆ ਤਾਂ ਕਿਤੋਂ ਵੀ ਜਾ ਸਕਦਾ, ਸ਼ਿਵ ਜੀ ਭਗਵਾਨ ਜੀ ਤੋਂ ਇਹ ਸਿੱਖਿਆ ਜਾ ਸਕਦਾ ਵੀ ਕਿਵੇਂ ਇਕਾਗਰਤਾ ਰੱਖੀ ਦੀ ਹੈ, ਇਕਾਗਰ ਚਿੱਤ ਕਿਵੇਂ ਹੋਈਦਾ। ਸਾਡਾ ਨਾਮ ਸਿੱਖ ਆ, ਸਿੱਖਿਆ ਕਿਸੇ ਤੋਂ ਵੀ ਜਾ ਸਕਦਾ। ਤਾਂ ਸ਼ਿਵ ਜੀ ਭਗਵਾਨ ਜੀ ਚੌਂਕੜਾ ਜਦੋਂ ਮਾਰਦੇ ਆ ਅਤੇ ਬਹੁਤ ਧਿਆਨ ਦੇ ਵਿੱਚ ਇੱਦਾਂ ਸਾਧਨਾ ਕਰਦੇ ਆ, ਅਤੇ ਹਮੇਸ਼ਾ ਮੌਤ ਦੇ ਪ੍ਰਕਰਨ ਉਹਨਾਂ ਦੇ ਆਸੇ ਪਾਸੇ ਹੁੰਦੇ ਆ, ਸਵਾਹ ਮਲੀ ਹੁੰਦੀ ਆ ਪਿੰਡੇ 'ਤੇ, ਅਤੇ ਜਿਹਦੇ ਕਰਕੇ ਪਤਾ ਲੱਗਦਾ ਵੀ ਆਪਾਂ ਵੀ ਸਵਾਹ ਦੀ ਢੇਰੀ ਹੋ ਜਾਣਾ, ਵੀ ਸਿੱਖਿਆ ਕਿਤੋਂ ਵੀ ਜਾ ਸਕਦਾ। ਮੇਰੇ ਕਹਿਣ ਦਾ ਭਾਵ ਇਹ ਆ, ਸੋ ਗੁਰੂ ਪਿਆਰੀ ਸਾਧ ਸੰਗਤ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 24 ਅਵਤਾਰਾਂ ਦੀ ਇਹ ਜਿਹੜੀ ਕਥਾ ਲਿਖੀ ਆ ਨਾ, ਸ਼੍ਰੀ ਦਸਮ ਗ੍ਰੰਥ ਸਾਹਿਬ ਜੀ ਦੇ ਵਿੱਚ ਵੱਡੇ ਭਾਗ ਆ, ਜਿਹੜੇ ਇਹਨਾਂ ਨੂੰ ਖੋਜ ਖੋਜ ਕੇ ਪੜ੍ਹਦੇ ਆ, ਖੋਜਣ ਦੇ ਨਾਲ ਹੀ ਗੱਲ ਬਣਨੀ ਆ ਸਾਰੀ। ਸੋ ਕਥਾ ਵਿਚਾਰ ਕਰਦੇ ਹਾਂ, ਇੱਕ ਨਹੀਂ ਬਹੁਤ ਤਰ੍ਹਾਂ ਦੀਆਂ ਭੁੱਲਾਂ ਹੋ ਜਾਂਦੀਆਂ। ਗੁਰੂ ਦੀ ਸੰਗਤ ਜੀ, ਆਪ ਜੀ ਬਖਸ਼ਣ ਯੋਗ ਹੋ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਲਗੀਧਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣ ਜੀ। ਮਹਾਰਾਜ ਬਾਰੇ ਇੱਦਾਂ ਹੀ ਕਹਾਂਗਾ, ਛਾਏ ਜਾਤੀ ਏਕਤਾ ਅਨੇਕਤਾ ਬੁਲਾਈ ਜਾਤੀ ਹੋਵਤੀ ਕਚੀਲ ਤੱਕ ਤੇ ਬਨ ਕਰਾਨ ਕੀ, ਪਾਪ ਹੀ ਪਰਪੱਕ ਜਾਤੇ ਧਰਮ ਤਸਕ ਜਾਤੇ ਵਰਨ ਗਰਕ ਜਾਤੇ ਸਾਹਿਤ ਵਿਧਾਨ ਕੀ, ਦੇਵੀ ਦੇਵ ਦੇਹੋਰੇ ਸੰਤੋਖ ਸਿੰਘ ਦੂਰ ਹੋਤੇ ਰੀਤ ਮਿੱਟ ਜਾਤੀ ਕਥਾ ਬੇਦਨ ਪੁਰਾਣ ਕੀ, ਸ੍ਰੀ ਗੁਰੂ ਗੋਬਿੰਦ ਸਿੰਘ ਪਾਵਣ ਪਰਮ ਸੂਰ ਮੂਰਤੀ ਨਾ ਹੋਤੀ ਜੋ ਪੈ ਕਰਨਾ ਨਿਧਾਨ ਕੀ। ਅਗਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾ ਹੁੰਦੇ, ਆ ਮੰਦਰਾਂ ਦੇ ਟੱਲ ਨਹੀਂ ਸੀ ਖੜਕਣੇ, ਮੂਰਤੀ ਪੂਜਾ ਨਹੀਂ ਸੀ ਹੋਣੀ, ਔਰੰਗਜ਼ੇਬ ਨੇ ਹੋਣ ਨਹੀਂ ਸੀ ਦੇਣਾ, ਤਾਂ ਉਹਨਾਂ ਦੇ ਚਰਨਾਂ 'ਤੇ ਨਮਸਕਾਰ ਕਰੀਏ, ਅੰਮ੍ਰਿਤ ਛਕੀਏ, ਸਿੰਘ ਸਜੀਏ, ਗੁਰੂ ਵਾਲੇ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।